जस टीवी देख रहे हो तुसी, मैं केपी सिंह तुहाडा स्वागत करदा। पंजाब दे विच कानून व्यवस्था दे माड़े हाल है, ये असी नहीं कह रहे, विरोधी कह रहे, तो विरोधियों के नाल नाल वह लोग भी कह रहे हैं जिहड़े सड़कां ते फिरदे हैगे आ। मामला फरीदकोट दे विच पुलिस हिरासत विच नौजवान की मौत का मामला हैगा, उस तो बाद धूरी दे विच एक मासूम नाल बलात्कार का मामला अगे आता, तो उस तो बाद जलंधर में एक मासूम बच्ची के नाल बलात्कार का मामला सामने आता। यह सब तो सियासत पक्ष की हैगी, सियासत पक्ष ने भी चाहती है क्योंकि इन्होंने मामले का इंसाफ चाहिए। जे इंसाफ नहीं मिलेगा तो फिर सवाल उठेंगे कि जिम्मेवार कौन है, इसलिए सवाल पूछ रहे हैं। पंजाब च कानून व्यवस्था बिगड़ती जा रही है तो जिम्मेवार कौन है? कानून व्यवस्था से पंजाब आज बहस इसलिए कर रहे हैं असी, पंजाब च बिगड़ती कानून व्यवस्था से आम लोगों के विरोध सने सियासत पकती जा रही है। फरीदकोट में पुलिस हिरासत में नौजवान की मौत से अर्थी फूक मुजहरे हो रहे हैं, अल्टीमेटम दिता जा रहा है, इंसाफ नहीं मिले तो वड्डी पद्धर से मुजहरे भी होंगे। 29 तरीक अहमियत दिती गई है। आपने फरीदकोट में वापरे जसपाल सिंह कांड से CBI जांच की मांग कर ली है, नाल मुआवजा मंगया है, परिवार लिए नौकरी की मांग की हैगी, एक मैंबर नौकरी दी जाए। संगरूर के धूरी में 4.5 साल की बच्ची के नाल बलात्कार होया, स्कूल वैन के कंडक्टर से इल्जाम लगे, रोह में आए लोगों ने पुलिस थाना घेरिया, बाजार बंद रखे, स्कूल कॉलेज बंद रखे, तो इल्जाम है जिहड़े वो स्कूल प्रबंधन से भी लगाए जा रहे हैं कि उन्होंने भी घेरे में लिया गया है। जलंधर में 3 साल की मासूम बच्ची ने बलात्कार होया, गुआढ़ी से इल्जाम लगे, मुक्तसर के पिंड सरायनागा में घर च वड़ के कुड़ी पर हमला होया। यह मामला हालांकि होर शक्की हो सकता है, इसकी डिटेल आनी बाकी हैगी है, पर कानून व्यवस्था का मामला हैगा ही हैगा। कुड़ी ते हमला होया गंभीर हालत में, उसनू हस्पताल में दाखिल कराया गया, शायद हुण खबर यह भी हैगी है कि उसनू अगे भी PGI रैफर कर दिता गया है। तो इस पूरे मामले ते पीड़ित की कह रहे हैं, मुजहरे हो रहे हो, पहले देख लिए तो सुन लिए। संतुष्ट हो उसनू लैके? नहीं जी, असीं नहीं, की बंद हो की हुण? असीं ते इक हरकत करदा विखाउंदे आ जी, हो सकता डरा के भी हरकत कराई जा सकती है, तो कुछ बाहर पहला क्या हो जी, जिथे उन्हें फाया लिया उ सा कैमरा नहीं जाता जी, एक टट्टी विच कैमरा ला सकते बंदे देख देखने वास्ते, जिते बंदा फाह लैंदा पिया उत्थे साडा कैमरा नहीं। सानू तो जमा गलत लगता, झूठी खबर है जी ये सारी। फिर मेन जिहड़े बंदे उन्हूं लैके आए 3 जने जी, नरिंदर सिंह दे नाल जिहड़े 2 बंदे आ उह विखा नहीं रहे जी, अहे जिहड़े आ आए आ गेट थानी उह अहे दूजे गेट थानी आए जी, दूजे गेट थानी गड्डी जांदी विखाउंदे आ जी, जदों लाश लैके गए आ फिर उह बंदे भी दिस सकदे आ जी जिहड़े उहदे नाल आ, यानी कि उह सीनियर आ, उन्होंने इन्हें सामने लियाउणा नहीं जी, जिहड़े निक्के आ उन्हां ते इन्हां ने पाउणा जी। 4.5 साल दी मेरी बच्ची है सर, उन्होंने प्रिंसीपल की मौजूदगी रेप होया, किसी ने स्कूल वाले ने कोई परवाह नहीं की, कोई मेडिकल नहीं होया, कोई ट्रीटमेंट नहीं होया। कल कुड़ी रूटीन स्कूल गई थी, कल PTM सी जी, PTM सी, बच्चा कहना मैंने झूला लेना, मम्मा इसके ले लो बेटा कोई बात नहीं, जब बच्चा घर आया उसकी लातों में ब्लीडिंग हो रही थी, मैंने सोचा बच्चे ने झूला लगा हुआ, कोई चोट वजी, जो रेस्ट होया बच्चे का रेप होया हुआ सी। SBM जी सर्वित कर विद्या मंदिर, किसने किया? दो ही नौकर रहा, मैं मशीन लेके गया रहा रीपर जो टूड़ी वाला, तो मैं आके 1 बजे मशीन खड़ी के रोटी खा के पै गया, और नौकर तो रहा है, और रोटी दारू पीती रहा है, मेरे आँख लग गए बच्ची नू चक के, मैंने कुंडा ला के बाहर से बच्ची नू चक के दौड़ गया। कौन चक के दौड़िया? सरदार का नौकर। केड़ा सरदार? किथे रहंदा? मिंदर कलार। किथे रहंदा? सरारी पिंड। इस डिबेट के वड्डा सवाल एको पूछा जाएगा, वड्डा सवाल असं यह पूछा कि सूबे में कानून व्यवस्था विगड़न के मामले में इजाफा क्यों हो रहा, इसके पिछे वजह की है, कि है इस सारे मामले समझने की कोशिश करा कि खास पैनल साडा मौजूद हैगा, उन्होंने तारुफ करा रहे हैं। प्रोफेसर पैम राजपूत माहर के तौर पर इस पैनल के हिस्सा लैन के वूमन इशूज से माहर है, इन्हों की आवाज़ यूएन तक भी जाती हैगी है। प्रोफेसर पैम राजपूत तुहाडा बहुत स्वागत है। जय सिंह छिब्बर सीनियर पत्रकार ने लंबा तजर्बा है, जय सिंह छिब्बर हरों का अपनी कलम दे करके जाने जाते हैं, तो पंजाब की सियासत में पंजाब के इन संजीदा मामलों में बेहतर जानते हैं, इस करके छिब्बर साहब को सद्या। छिब्बर साहब तुहाडा बहुत स्वागत है। गुरमनीत सिंह मांगड़ कांग्रेस के नुमाइंदे हैगे, कांग्रेस से बुलारे हैं, मांगड़ साहब तुहाडा बहुत स्वागत है, तुहाडे लई डिबेट औखी हो सकती है। हरजिंदर कौर जी श्रोमणी अकाली दल के बुलारे ने, हरजिंदर कौर जी साबका मेयर ने चंडीगढ़ के, हुण मौजूदा चेयरपर्सन ने चंडीगढ़ कमीशन फॉर द प्रोटैक्शन ऑफ चाइल्ड राइट्स, इन्हों इस करके असी सद्या है, अपनी पार्टी की नुमाइंदगी करेंगे, तो इन्होंने मामलों में समझाने की कोशिश करेंगे। हरजिंदर कौर जी तुहाडा बहुत स्वागत है। जगतार सिंह संघेड़ा आम आदमी पार्टी के बुलारे हैं, सूबा सकत्त ने, संघेड़ा साहब तुहाडा बहुत स्वागत है। संघेड़ा साहब की पार्टी आवाज़ चुक रही है कि CBI जांच होवे फरीदकोट के मामले में, तो मुआवजा दिता जाए परिवार को, बहुत सारे सवाल इन्होंने चुके है। संघेड़ा साहब तुहाडा बहुत स्वागत है। सब तो पहला सवाल गुरमनीत सिंह मांगड़ तुहानू करना चाहूँगा, मांगड़ साहब अफसोस ना जताइयो, सीधा दियो इंसाफ कदों दोगे? देखो जी जिहड़ी फरीदकोट वाला इंसीडेंट हैगा उहदे ते SIT फॉर्म हो गई है, 3 बंदे अरैसट कर चुके हैं, चौथा मतलब जिहड़े SHO सीगे उन्होंने सुसाइड कर लिया है जी, 6 साडियां टीमां
राजस्थान दे विच बॉडी नू रिकवर करन लई डिफरेंट जिथे प्रोबेबल स्पॉट हैगे आ उत्थे जाके गोतेखोरां दी मदद नाल बॉडी रिकवर करन दी कोशिश कर रहे आ ते इंसाफ जिदा जिदा पहलू होर सामने आ पुलिस हुण मान चुकी है कि पुलिस दी वजह करके ओह मुंडे दी मौत होई है। देखो बिल्कुल मर्डर है, मर्डर है कि डेथ है? देखो इट इज़ अंडर इन्वेस्टिगेशन, ये मर्डर है या डेथ, ये हले जब तक सारे पहलू सामने नहीं आते इहदे ते तां कोई भी कमेंट करना मुश्किल होएगा। बट इन्ना जरूर है कि होया पुलिस कस्टडी दे विच हैगा आ। एक जिहड़ा मौके दा मुंशी सीगा ते जिहड़ा संतरी सीगा उहनां नूं अरैसट कर लिया गया है। एक जिहड़े बंदे ने हॉक्स कॉल कीती सीगी रणवीर सिंह नंदेड़ तो उहदी वाइफ नूं कस्टडी दे विच लै लिया गया है ते उह बंदा जींदा रहण वाला आ, उहनूं पुलिस उहदी भाल कर रही है जी। मांगड़ साहब हांजी, विरोधी अस्तीफा मंगदे पए आ कैप्टन अमरिंदर सिंह दा कि गृह मंत्री ने उह ते गृह मंत्री होण दे नाते उहनां नूं अस्तीफा दे देणा चाहीदा, की कहोगे कि इस इंसीडेंट नूं लै के जी? देखो इन्वेस्टिगेशन हो रही है ते इह बड़ा एक दुर्भाग्ययोग जिहड़ा ये इंसीडेंट होया आ ते इहनूं इन्वेस्टिगेशन हो लैण दिओ जी, जे उह वी बनदी कारवाई होगी। गृह मंत्री तौर ते कैप्टन अमरिंदर सिंह दी जिम्मेवारी किहने बनदी आ? पूरी कैप्टन अमरिंदर सिंह जी दी क्यों जी, साडी पूरी सरकार दी जिम्मेवारी है। हरेक बंदा सगेड़ा साहब, सगेड़ा साहब अस्तीफे तो बिना कोई हल नहीं गा? देखो मुख्यमंत्री दी जिम्मेवारी है, एक छोटी मोटी घटना नहीं जां रेगुलर एक्सीडेंट नहीं है, ये तो बहुत ही एक सनसनीखेज गल आ जिहदे विच पुलिस फोर्स इनवॉल्वड है। अनफॉर्चुनेटली मैनूं बड़े दुख नाल कहना पै रहा कि रेप दीआं घटनावां हो रहीआं, कतल दीआं घटनावां हो रहीआं, ईच एंड एवरी सिंगल इंसीडेंस जिहड़ा है उहदे वास्ते धरने देने पैंदे आ। एक इदां दा हालात सूबे 'च बन गया कि लाश जिथे मिल जाती है, बॉडी मिल जाती है, उत्थे बॉडी रख के धरने दिते जांदे आ कि उन्नी देर संस्कार नहीं करांगे जिन्नी देर इहदे विच इंसान लाश नहीं मिल रही। संगेड़ा साहब हांजी, इहदे लाश वी नहीं मिल रही? बिल्कुल, मैं उही उत्थे ही आ रहा मैं कि इस केस दे विच अजे लाश तक नहीं मिली हैगी उहनूं सुसाइड। मैं तां इवन इह कहूंगा वी जिहड़ा सुसाइड कहिंदे आ सीबीआई दी इनक्वायरी कराउण 'च की हर्ज है, क्योंकि वड्डियां वड्डे ऑफिसर इनवॉल्व ने, इहनां ने फिर छोटे ऑफिसर इनवॉल्व करके जिस तरह सरकारां करदियां आ ਉਹਨਾਂ ਨੂੰ ਇਨਵੋਲਵ ਕਰਕੇ ਉਹਨਾਂ ਦਾ ਫਿਰ ਕੇਸ ਕਮਜ਼ੋਰ ਬਣਾਉਣਗੇ ਹੌਲੀ ਹੌਲੀ। ਪਹਿਲੇ ਉਹਨਾਂ ਨੂੰ ਕਹਿ ਦੇਣਗੇ ਵੀ ਤੁਹਾਡੇ ਵਿਧੇ ਪ੍ਰੋਸੀਜਰ ਤੁਸੀਂ ਵਿੱਚੋਂ ਨਿਕਲ ਜਾਓਗੇ। ਸੋ ਇਹ ਬੜਾ ਤਾਂ ਹੀ ਇਸੇ ਕਰਕੇ ਅਸੀਂ ਮੰਗ ਕਰ ਰਹੇ ਹਾਂ ਕਿ ਕੋਈ ਸੈਂਟਰਲ ਏਜੰਸੀ ਇਨਕੁਆਇਰੀ ਕਰੇ ਤਾਂ ਇਹਦੀ ਸੱਚਾਈ ਸਾਹਮਣੇ ਆ ਸਕਦੀ ਹੈ, ਕਿਉਂਕਿ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਘਿਨਾਉਣਾ ਕਾਰਵਾਈ ਹੈ। ਇਹ ਸੁਈਸਾਈਡ ਕਹਿ ਰਹੇ ਆ, ਸੁਈਸਾਈਡ ਵੀ ਤਾਂ ਪੁਲਿਸ ਕਸਟਡੀ 'ਚ ਹੈ ਨਾ, ਜੇ ਤਾਂ ਇਹਨਾਂ ਦੀ ਵਰਸ਼ਨ ਵੀ ਦੇਖੀਏ, ਪਰ ਸੱਚਾਈ ਇਨਕੁਆਇਰੀ ਤੋਂ ਬਾਅਦ ਸਾਹਮਣੇ ਆਏਗੀ। ਤਾਂ ਅਸੀਂ ਉਹਨਾਂ ਕਰ ਰਹੇ ਹਾਂ ਸੰਗੜਾ ਸਾਹਿਬ, ਅਸੀਂ ਉਹਨਾਂ ਕਰ ਰਹੀ ਹੈ ਸਾਡੀ ਸਰਕਾਰ, ਅਸੀਂ ਭੱਜ ਨਹੀਂ ਰਹੇ, ਅਸੀਂ ਭੱਜ ਨਹੀਂ ਰਹੇ ਹੈਗੇ, ਠੀਕ ਹੈ। ਔਰ ਉਹਦੀ ਬੈਕਗ੍ਰਾਉਂਡ ਕੀ ਸੀ ਜੀ, ਪਤਾ ਕੀ ਹੈ ਬੈਕਗ੍ਰਾਉਂਡ? ਇਹ ਹੈ ਕਿ ਮੁੱਖ ਮੰਤਰੀ ਉਂਗਲ ਹਿਲਾਉਂਦੇ ਆ ਕਿ ਇਸ ਤੇ ਕਾਰਵਾਈ ਕਰਨੀ ਹੈ, ਇਸ ਤੇ ਨਹੀਂ ਕਰਨੀ। ਜਿਹੜਾ ਵੀ ਐਸ ਆਈ ਠੀਕ ਹੈ, ਮੈਂ ਵਾਪਸ ਆਉਂਗਾ। ਹਾਂਜੀ, ਹਰ ਇੱਕ ਕੇਸ ਦੇ ਵਿੱਚ ਪੋਲੀਟੀਸ਼ੀਅਨ ਉਂਗਲ ਉਠਾਉਂਦਾ ਹੈ, ਚਾਹੇ ਉਹ ਹਲਕਾ ਇੰਚਾਰਜ ਹੈ, ਚਾਹੇ ਉਹ ਕੁਛ ਪੁਲਿਸ ਦੀ ਇੰਡੀਪੈਂਡੈਂਸੀ ਹੈ। ਠੀਕ ਹੈ ਸੰਗੜਾ ਸਾਹਿਬ, ਸੰਗੜਾ ਸਾਹਿਬ ਹਰਜਿੰਦਰ ਕੌਰ ਜੀ, ਹਰਜਿੰਦਰ ਕੌਰ ਜੀ ਖੁੱਲਾ ਮਿਲ ਗਿਆ ਫਰੀਦਕੋਟ ਦੇ ਇਸ ਮਾਮਲੇ ਵਿੱਚ ਸੀਬੀਆਈ ਜਾਂਚ ਤੋਂ ਘੱਟ ਕੁਛ ਵੀ ਨਹੀਂ ਮੁਮਕਿਨ ਹੈਗਾ? ਸਭ ਤੋਂ ਪਹਿਲਾਂ ਤੇ ਬਹੁਤ ਹੀ ਅਨਫੋਰਚੂਨੇਟ ਹੈ, ਔਰ ਇਹ ਹਾਲਾਤ ਕਿੱਥੇ ਪਹੁੰਚ ਗਏ ਨੇ ਅਜੇ ਸੋਚਣਾ ਪਵੇਗਾ ਕਿ ਲਾਅ ਐਂਡ ਆਰਡਰ ਇਸ ਹੱਦ ਤੱਕ ਡਿੱਗ ਸਕਦਾ ਹੈ। ਔਰ ਜਦੋਂ ਕਸਟਡੀ ਦੇ ਵਿੱਚ ਚਾਹੇ ਉਹ ਮਰਡਰ ਹੈ ਤੇ ਚਾਹੇ ਉਹ ਸੁਸਾਈਡ ਹੈ, ਉਹਦਾ ਇੱਕੋ ਹੀ ਸਟੇਟਸ ਹੈ, ਕਸਟਡੀ ਦੇ ਵਿੱਚ ਜ਼ਿੰਮੇਵਾਰੀ ਹੈ ਸਰਕਾਰ ਦੀ, ਔਰ ਉਸ ਤੋਂ ਬਾਅਦ ਸਰਕਾਰ ਕੀ ਕਰ ਰਹੀ ਹੈ, ਇਸ ਬਹੁਤ ਹੀ ਸ਼ਰਮਨਾਕ ਗੱਲ ਹੈ। ਉਹਦੇ ਨਾਲ ਨਾਲ ਰੇਪ ਦੀਆਂ ਇੰਨੀਆਂ ਕੇਸਿਸ ਜਿਹੜੇ ਵਧੇ ਨੇ, ਅੱਜ ਸੁਪਰੀਮ ਕੋਰਟ ਦੀ ਜਿਹੜੀ ਜੱਜਮੈਂਟ ਹੈਗੀ ਹੈ, ਅੱਜ ਲਾਅ ਜਿਹੜਾ ਹੈਗਾ ਉਹ ਇੰਨਾ ਫੇਵਰੇਬਲ ਹੈ ਕਿ ਵਿਦਇਨ 24 ਆਵਰਸ ਰਿਪੋਰਟ ਕਰਕੇ ਅਸੀਂ ਇਮੀਡੀਏਟਲੀ ਉੱਤੇ ਐਕਟ ਕਰਨਾ ਹੁੰਦਾ। ਔਰ ਜਿਸ ਨੂੰ ਤੁਹਾਨੂੰ ਮੈਨੂੰ ਕਿਸੇ ਨੂੰ ਭਿਣਕ ਵੀ ਪੈ ਜਾਏ ਕਿ ਇੱਥੇ ਬੱਚੀ ਦੇ ਨਾਲ ਕੋਈ ਇਸ ਤਰ੍ਹਾਂ ਦਾ ਕੇਸ ਹੋਇਆ, ਤੇ ਉਹਦੀ ਡਿਊਟੀ ਹੈ, ਬਾਏ ਲਾਅ ਉਹਦੀ ਡਿਊਟੀ ਹੈ ਇਨਫੋਰਮ ਕਰਨਾ, ਪਰ ਉਸ ਦੇ ਬਾਵਜੂਦ ਇੰਨਾ ਕੁਛ ਹੋ ਰਿਹਾ ਤੁਹਾਡੇ ਸਾਹਮਣੇ ਔਰ ਸਟੇਟ ਵੱਲੋਂ ਕੁਛ ਵੀ ਨਹੀਂ ਹੋ ਰਿਹਾ। ਮੈਂ ਸੰਗੇੜਾ ਸਾਹਿਬ ਦੀ ਗੱਲ ਨਾਲ ਬਿਲਕੁਲ ਸਹਿਮਤ ਹੁੰਦੀ ਹਾਂ, ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਫਰੀਦਕੋਟ ਵਾਲੇ ਕੇਸ ਦੀ। ਐਸ ਸੀਐਮ ਐਜ਼ ਮਿਨਿਸਟਰ ਉਹਨਾਂ ਨੂੰ ਰਿਜ਼ਾਈਨ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਇਹ ਰਿਅਲਾਈਜ਼ ਕਰਨਾ ਚਾਹੀਦਾ ਹੈ ਕਿ ਸਟੇਟ ਦੇ ਹਾਲਾਤ ਕਿੱਥੇ ਪਹੁੰਚ ਗਏ ਨੇ, ਸ਼ਰਮਨਾਕ, ਔਰ ਸਟੇਟ ਵਿੱਚ ਜੀਣਾ ਮਾਹੌਲ ਹੋ ਚੁੱਕਾ। ਠੀਕ ਹੈ, ਮੈਂ ਵਾਪਸ ਆਉਂਗਾ। ਜੈ ਸਿੰਘ ਛਿਬਰ ਸਾਹਿਬ, ਮੈਂ ਆ ਰਿਹਾ ਗੁਰਮਨਿੰਦ ਮਾਂਗੜ। ਜੈ ਸਿੰਘ ਛਿਬਰ ਸਾਹਿਬ, ਫਰੀਦਕੋਟ ਦਾ ਇਹ ਮਾਮਲਾ ਇਹ ਸਵਾਲ ਪੁੱਛਦਾ ਪਿਆ ਹੈਗਾ ਕਿ ਪੁਲਿਸ ਹਿਰਾਸਤ ਵਿੱਚ ਕਦੋਂ ਤੱਕ ਪੰਜਾਬ ਦੀ ਜਵਾਨੀ ਮਾਰਦੀ ਰਹੂਗੀ? ਛਿਬਰ ਸਾਹਿਬ, ਕੇਪੀ ਜੀ, ਦੇਖੋ ਇਹ ਪਹਿਲੀ ਘਟਨਾ ਨਹੀਂ ਹੈਗੀ ਜੀ, ਆਪਾਂ ਅੱਜ ਤੋਂ ਪਿੱਛੇ ਜਾਈਏ, ਕਈ ਸਾਲਾਂ ਤੱਕ ਜਾਈਏ ਪਿੱਛੇ, ਪੰਜਾਬ ਦੇ ਪੁਲਿਸ ਥਾਣਿਆਂ ਦੇ ਵਿੱਚ ਨੌਜਵਾਨਾਂ ਨੂੰ ਚੱਕ ਕੇ ਮਾਰਿਆ ਜਾਂਦਾ ਰਿਹਾ, ਖੁਦਕੁਸ਼ੀਆਂ ਕਰਦੇ ਰਹੇ ਨੇ, ਇੱਥੋਂ ਤੱਕ ਕਿ ਪੁਲਿਸ ਮੁਲਾਜ਼ਮ ਵੀ ਕਰਦੇ ਰਹੇ ਨੇ। ਜੇ ਗੱਲ ਆਪਾਂ ਤਾਜ਼ੀ ਘਟਨਾ ਦੀ ਕਰੀਏ ਫਰੀਦਕੋਟ ਵਾਲੀ ਦੀ, ਦੇਖੋ ਨੌਜਵਾਨ ਨੂੰ ਚੱਕ ਕੇ ਲੈ ਕੇ ਆਉਂਦਾ, ਥਾਣੇ ਦੇ ਵਿੱਚ ਲਿਆਂਦਾ ਗਿਆ, ਜੇ ਥਾਣੇਦਾਰ ਮਤਲਬ ਉੱਥੇ ਖੁਦਕੁਸ਼ੀ ਕੀਤੀ ਜਾਂਦੀ ਆ,
ਤਾਂ ਮਤਲਬ ਜੇ ਖੁਦਕੁਸ਼ੀ ਕਰ ਦਿੱਤੇ ਤਾਂ ਉਹਨਾਂ ਦੇ ਘਰਦਿਆਂ ਨੂੰ ਦੱਸਣਾ ਇਹਨਾਂ ਦਾ ਫਰਜ਼ ਬਣਦਾ ਸੀਗਾ ਵੀ ਇਹ ਨੌਜਵਾਨ ਨੇ ਇੱਥੇ ਖੁਦਕੁਸ਼ੀ ਕੀਤੀ, ਪਰ ਉਹਨਾਂ ਨੇ ਜਿਹੜੇ ਪੁਲਿਸ ਦੇ ਮੁਲਾਜ਼ਮ ਸੀਗੇ ਜਾਂ ਥਾਣੇਦਾਰ ਸੀਗਾ ਜਾਂ ਜ਼ਿੰਮੇਵਾਰ ਸੀਗੇ, ਉਹਨਾਂ ਨੇ ਆਪਣੀ ਘਟਨਾ ਨੂੰ ਛਪਾਉਣ ਵਾਸਤੇ ਉਸ ਨੌਜਵਾਨ ਨੂੰ ਚੱਕ ਕੇ ਨਹਿਰ ਦੇ ਵਿੱਚ ਸੁੱਟਿਆ। ਮਤਲਬ ਇੱਕ ਹੋਰ ਗੁਨਾਹ ਕੀਤਾ, ਪਹਿਲਾ ਗੁਨਾਹ ਕੀਤਾ ਵੀ ਉਹਨੂੰ ਲੈ ਕੇ ਜਾਂਦਾ ਉੱਥੇ ਟੋਰਚਰ ਕੀਤਾ ਗਿਆ, ਹੋ ਸਕਦਾ ਵੀ ਉਹ ਟੋਰਚਰ ਦੇ ਦੌਰਾਨ ਜਦੋਂ ਤਸੀਹੇ ਦਿੱਤੇ ਗਏ ਉਹਦੇ ਦੌਰਾਨ ਉਹਦੀ ਡੈਥ ਹੋ ਗਈ ਹੋਵੇ। ਅਤੇ ਉਹ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਗੁਨਾਹ ਮਤਲਬ ਕੀਤਾ 201 ਜਿਹਨੂੰ ਆਪਾਂ ਕਹਿੰਦੇ ਹਾਂ IPC ਦੇ ਵਿੱਚ ਲਾਸ਼ ਨੂੰ ਖੁਰਦ ਬੁਰਦ ਕਰਨਾ ਜਾਂ ਸਬੂਤ ਮਿਟਾਉਣ ਦਾ ਇਹਨਾਂ ਨੇ ਯਤਨ ਕੀਤਾ। ਇਸ ਕਰਕੇ ਸਭ ਤੋਂ ਵੱਡੀ ਗੱਲ ਕਿਪ ਜੀ ਇਹ ਹੈ ਵੀ ਜਿਹੜੀ ਪੁਲਿਸ ਆ ਨਾ ਉਹਦੇ ਜਿਹੜੇ ਹੱਥ ਆ ਸਰਕਾਰਾਂ ਨੇ ਬਹੁਤ ਖੁੱਲ੍ਹ ਦਿੱਤੀ ਹੋਈ ਆ। ਸਰਕਾਰ ਕੋਈ ਵੀ ਹੋਵੇ, ਮੈਂ ਕਿਸੇ ਵਿਸ਼ੇਸ਼ ਸਰਕਾਰ ਦਾ ਵਿਸ਼ੇਸ਼ ਪਾਰਟੀ ਦਾ ਨਾਮ ਨਹੀਂ ਲੈ ਰਿਹਾ, ਪਰ ਕਿਉਂਕਿ ਸਰਕਾਰਾਂ ਦੇ ਵਿੱਚ ਜਿਹੜੇ ਮੰਤਰੀ ਜਾਂ ਵਿਧਾਇਕ ਜਾਂ ਕੁਛ ਹੋਣ, ਰਾਜਸੀ ਆਗੂਆਂ ਦੀ ਪੁਲਿਸ ਨਾਲ ਜਿਹੜੀ ਗੱਠਜੋੜ ਹੋ ਗਿਆ ਨਾ, ਪੁਲਿਸ ਅਤੇ ਰਾਜ ਅਤੇ ਸਿਆਸੀਕਰਨ ਕਰਕੇ ਜਿਹੜਾ ਇਹਨਾਂ ਦਾ ਗੱਠਜੋੜ ਹੋ ਗਿਆ ਉਹ ਬਹੁਤ ਹੀ ਘਾਤਕ ਆ। ਪੁਲਿਸ ਮੁਲਾਜ਼ਮਾਂ ਦਾ, ਅਫਸਰਾਂ ਦਾ ਅਤੇ ਰਾਜਸੀ ਲੋਕਾਂ ਦਾ ਜਿਹੜੇ ਬਿਜ਼ਨਸ ਆ ਨਾ, ਇਹ ਸਾਂਝੇ ਹੋ ਗਏ। ਇਸ ਕਰਕੇ ਜਿਹੜਾ ਪੁਲਿਸ ਆ ਉਹ ਕਾਨੂੰਨ ਨੂੰ ਟਿੱਚ ਜਾਣ ਰਹੀ ਆ। ਇਸ ਕਰਕੇ ਜਿਹਦਾ ਜੀ ਕਰਦਾ, ਜਿਹਨੂੰ ਜਿੱਥੋਂ ਮਤਲਬ ਰਾਜਸੀ ਲੋਕ ਚਾਹੁੰਦੇ ਨੇ ਵੀ ਇਹਨੂੰ ਚੱਕਿਆ ਜਾਵੇ, ਇਹਨੂੰ ਕੁੱਟਿਆ ਜਾਵੇ, ਇਹਨੂੰ ਪਰ ਦਬਾਅ ਪਾਇਆ ਜਾਵੇ, ਉਹਨਾਂ ਪਰ ਦਬਾਅ ਪਾਇਆ ਜਾਂਦਾ, ਕੁੱਟਿਆ ਜਾਂਦਾ। ਰਾਜਸੀ ਲੋਕ ਆ ਜਿਹਨਾਂ ਕਿ ਪੁਲਿਸ ਨੂੰ ਵਰਤਦੇ ਨੇ, ਇਸ ਕਰਕੇ ਜਿਹੜਾ ਪੁਲਿਸ ਦੇ ਹੱਥ ਆ ਬਹੁਤ ਖੁੱਲ੍ਹ ਗਏ ਨੇ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਪੰਜਾਬ ਦੇ ਵਿੱਚ ਵਿਗੜਦੀ ਕਾਨੂੰਨ ਵਿਵਸਥਾ ਦੇ ਸਵਾਲ ਉੱਠ ਰਹੇ ਅਤੇ ਸਵਾਲਾਂ ਦੇ ਵਿਚਾਲੇ ਜੇ ਪੁਲਿਸ ਹਿਰਾਸਤ ਵਿੱਚ ਨੌਜਵਾਨ ਦੀ ਮੌਤ ਹੁੰਦੀ ਆ, ਸਵਾਲ ਇਹ ਹੈਗਾ ਕਿ ਉਸ ਨੌਜਵਾਨ ਨੂੰ ਚੁੱਕਿਆ ਕਿਉਂ ਗਿਆ ਸੀਗਾ? ਇਸ ਸਵਾਲ ਦਾ ਜਵਾਬ ਕੌਣ ਦੇਵੇਗਾ? ਮੌਤ ਬਾਅਦ ਦੀ ਗੱਲ ਹੈਗੀ ਆ, ਕਤਲ ਬਾਅਦ ਦੀ ਗੱਲ ਹੈਗੀ ਆ, ਚੁੱਕਿਆ ਕਿਉਂ ਗਿਆ? ਇਹ ਮਾਮਲਾ ਹੈ ਕੀ ਹੈਗਾ? ਬ੍ਰੇਕ ਤੋਂ ਵਾਪਸ ਆ ਕੇ ਇਸ ਦੀ ਹੋਰ ਗੁੱਥੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਵਾਲ ਕੋਈ ਪੁੱਛ ਰਿਹਾ, ਬੜਾ ਸਵਾਲ ਅਸੀਂ ਪੁੱਛ ਰਹੇ, ਸੂਬੇ 'ਚ ਕਾਨੂੰਨ ਵਿਵਸਥਾ ਵਿਗੜਨ ਦੇ ਮਾਮਲੇ 'ਚ ਇਜਾਫਾ ਕਿਉਂ ਹੋ ਰਿਹਾ? ਗੁਰਮਨੀਤ ਸਿੰਘ ਮਾਂਗਟ, ਮੈਂ ਆ ਰਿਹਾ ਪੈਮ ਰਾਜ ਪੁੱਜੀ ਤੁਹਾਡੇ ਕੋਲ। ਮਾਂਗਟ ਸਾਹਿਬ, ਮੁੰਡੇ ਨੂੰ ਚੁੱਕਿਆ ਕਿਉਂ ਗਿਆ ਸੀਗਾ? ਦੇਖੋ ਜੀ, ਇੱਕ ਪੁਲਿਸ ਦੇ ਕੋਲ ਕਾਲ ਆਉਂਦੀ ਹੈ ਕਿ ਇੱਕ ਬੰਦਾ ਇਸ ਨਾਮ ਦਾ ਹੈਗਾ ਜਿਹੜਾ 17 ਤਰੀਕ ਨੂੰ ਇਲੈਕਸ਼ਨ ਵਾਲੇ ਦਿਨ ਕੋਈ ਵਾਰਦਾਤ ਕਰ ਸਕਦਾ, ਇਹਦੇ ਕੋਲ ਅਸਲਾ ਹੈ ਅਤੇ ਸਾਰਾ ਕੁਛ ਹੈਗਾ। ਅਤੇ ਪੁਲਿਸ ਨੇ ਆਪਦੀ ਹਰਕਤ ਦੇ ਵਿੱਚ ਆ ਕੇ ਉਹ ਲੜਕੇ ਨੂੰ ਚੱਕ ਲਿਆਂਦਾ। ਲੜਕਾ ਲੰਬੀ ਦਾ ਰਹਿਣ ਵਾਲਾ ਸੀਗਾ ਜੀ, ਅਤੇ ਇਸ ਉਹਨੂੰ ਲਿਆਂਦਾ, ਪੁੱਛ ਪੜਤਾਲ ਹੋਈ। ਉਸ ਤੋਂ ਬਾਅਦ ਕੀ ਹੋਈ, ਉਹ ਕੀ ਕਾਰਨ ਰਹੇ ਜਿਹਦੇ ਕਰਕੇ ਉਹਦਾ ਸੁਸਾਈਡ ਹੋ ਗਿਆ, ਉਹਨੇ ਸੁਸਾਈਡ ਕਮਿਟ ਕਰ ਲਿਆ, ਇਹ ਅੰਡਰ ਇਨਵੈਸਟੀਗੇਸ਼ਨ। ਹਜੇ ਵੀ ਸੁਸਾਈਡ ਕਹਿ ਰਹੇ ਉਸ ਨੂੰ? ਦੇਖੋ ਜੀ, ਹਲੇ ਜਿਹੜੀਆਂ ਉਹਦਾ ਸੁਸਾਈਡ ਨੋਟ ਵੀ ਉਹਦੇ ਕੰਨਿਓਂ ਲਿਖਿਆ ਗਿਆ ਸੀਗਾ ਜੀ, ਅਤੇ ਹੁਣ ਇਹ ਆ ਵੀ ਇੱਕ ਸਾਡੇ ਉੱਥੇ ਇੰਸਪੈਕਟਰ ਸਾਹਿਬ ਜਿਹੜੇ ਮੌਕੇ ਦੇ ਸੀਗੇ, ਉਹਨਾਂ ਨੇ ਵੀ ਸੁਸਾਈਡ ਕਰ ਲਿਆ ਜਦੋਂ ਉਹਨਾਂ ਨੇ ਬਾਡੀ, ਜਿਹੜਾ ਇੱਕ ਉਹਨਾਂ ਨੇ ਵੀ ਕ੍ਰਾਈਮ ਕੀਤਾ ਵੀ ਜੇ ਉਹ ਮਤਲਬ ਸੱਚੇ ਸੁੱਚੇ ਹੁੰਦੇ। ਮੈਂ ਤਾਂ ਇਹ ਕਹੂੰਗਾ ਵੀ ਉਹਨਾਂ ਨੂੰ ਅੱਗੇ ਆ ਕੇ ਫੈਕਟਸ ਅੱਗੇ ਰੱਖਣੇ ਚਾਹੀਦੇ ਸੀਗੇ, ਨਾ ਕਿ ਬਾਡੀ ਨੂੰ ਨਹਿਰ ਦੇ ਵਿੱਚ ਸਿੱਟਣਾ ਚਾਹੀਦਾ ਸੀਗਾ ਜੀ। ਪੈਮ ਰਾਜਪੂਤ ਜੀ, ਤੁਸੀਂ ਇਹਨਾਂ ਕੇਸਾਂ ਨਾਲ ਅਕਸਰ 2-4 ਹੁੰਦੇ ਰਹਿੰਦੇ ਹੋ, ਇਹਨਾਂ ਕੇਸਾਂ ਬਾਰੇ ਸਟੱਡੀ ਵੀ ਕਰਦੇ ਹੋ, ਪੜ੍ਹਦੇ ਹੋ, ਪੁਲਿਸ ਇਕੱਲੀ ਜ਼ਿੰਮੇਵਾਰ ਹੁੰਦੀ ਹੈ ਇਹਨਾਂ ਸਾਰੇ ਮਾਮਲਿਆਂ ਦੇ ਲਈ? ਜਾਂ ਜਿਵੇਂ ਛਿੱਬੜ ਸਾਹਿਬ ਨੇ ਕਿਹਾ ਸੀਗਾ ਕਿ ਪੁਲਿਸ ਦਾ ਸਿਆਸੀਕਰਨ ਹੋ ਗਿਆ, ਤਾਂ ਕਰਕੇ ਇਹੋ ਜਿਹੇ ਮਾਮਲੇ ਵੱਧਦੇ ਜਾ ਰਹੇ? ਮੈਂ ਇਹਨਾਂ ਨਾਲ ਐਗਰੀ ਕਰਦੀ ਵੀ ਜਿਹੜਾ ਸਿਆਸੀਕਰਨ ਹੋਇਆ ਨਾ, ਉਹ ਸਭ ਤੋਂ ਵੱਡੀ ਜਿਹੜੀ ਹੈ ਗੱਲ ਹੈ, ਖਾਸ ਕਰਕੇ ਪੰਜਾਬ 'ਚ। ਔਰ ਅਨਫੋਰਚੁਨੇਟਲੀ ਇੰਨੀ ਵਾਰੀ ਪੁਲਿਸ ਦੇ ਆ ਰਹੇ ਕਿ ਇਹ ਜਿਹੜੇ ਰਿਫੋਰਮਸ ਲਿਆਉਂਦੇ ਜਾਣ, ਕੋਈ ਰਿਫੋਰਮਸ ਨਹੀਂ ਲਿਆਉਂਦੇ ਜਾਂਦੇ, ਕਿਉਂਕਿ ਉਹਨਾਂ 'ਚ ਸਾਰਿਆਂ ਦਾ ਇੱਕ ਇੰਟਰਸਟ ਬਣਿਆ ਹੋਇਆ। ਅਤੇ ਇਸ ਸਟੇਟਮੈਂਟ ਨਾਲ ਤਾਂ ਬਿਲਕੁਲ ਮੈਂ ਐਗਰੀ ਕਰਦੀ ਹਾਂ ਕਿ ਪੁਲਿਸ ਦੀ ਜਿਹੜੀ ਆ ਪੋਲੀਟਿਸਾਈਜੇਸ਼ਨ ਬਹੁਤ ਜ਼ਿਆਦਾ ਹੋ ਚੁੱਕੀ, ਪੁਲਿਸ ਦੀ ਵੀ ਹੋ ਚੁੱਕੀ ਹੈ, ਬਿਊਰੋਕਰੇਸੀ ਦੀ ਵੀ ਹੋ ਚੁੱਕੀ ਹੈ। ਹੁਣ ਉਹ ਜਿਹੜਾ ਇੱਕ ਹੁੰਦਾ ਸੀ ਕਿ ਸਿਸਟਮ ਆਪਣਾ ਆਪਣਾ ਕੰਮ ਕਰੇ, ਉਹ ਨਹੀਂ ਹੈ, ਔਰ ਉਹ ਵੀ ਕਾਰਨ ਹੋ ਸਕਦਾ ਇਹ ਜਿਹੜੀਆਂ ਵਾਰਤਾ ਜਿਹੜੀਆਂ ਨੇ ਵਾਰਦਾਤ ਵੱਧ ਰਹੀਆਂ ਨੇ। ਚਲੋ ਪੈਮ ਰਾਜਪੂਤ ਜੀ, ਮੈਂ ਇੱਕ ਸਵਾਲ ਤੁਹਾਡੇ ਤੋਂ ਹੋਰ ਸਮਝਣਾ ਚਾਹੁੰਦਾ ਕਿ ਜਦੋਂ ਇਹ ਨਾ ਪਤਾ ਲੱਗੇ ਕਿ ਕਿਸ ਮਾਮਲੇ ਚੁੱਕਿਆ ਗਿਆ, ਇੱਕ ਕਾਲ ਆਉਂਦੀ ਹੈ ਜਿਵੇਂ ਦੱਸ ਦੇਵੇ ਮਾਂਗੜ ਸਾਹਿਬ, ਮੈਂ ਇਸ ਮਾਮਲੇ 'ਚ ਕੋਈ ਤਸਦੀਕ ਨਹੀਂ ਕਰ ਰਿਹਾ, ਇਹਨਾਂ ਦੇ ਮੁਤਾਬਕ ਇੱਕ ਕਾਲ ਆਉਂਦੀ ਹੈ, ਉਸ ਕਾਲ ਤੋਂ ਬਾਅਦ ਚੱਕ ਲਿਆ ਜਾਂਦਾ ਹੈਗਾ ਮੁੰਡੇ ਨੂੰ। ਅਤੇ ਸਵਾਲ ਇਹ ਹੈਗਾ, ਪੰਜਾਬ ਦੇ ਨੌਜਵਾਨ ਕਿਸ ਵੇਲੇ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੇ? ਕਿਉਂਕਿ ਦੇਸ਼ ਦੇ ਵਿੱਚ ਬਹਿਸ ਇਹ ਚੱਲ ਰਹੀ ਹੈ ਕਿ ਦੇਸ਼ ਸੁਰੱਖਿਅਤ ਹੱਥਾਂ ਵਿੱਚ ਹੈਗਾ, ਪੰਜਾਬ ਸੁਰੱਖਿਅਤ ਹੱਥਾਂ ਵਿੱਚ ਹੈ ਜਾਂ ਨਹੀਂ? ਇਸ ਘਟਨਾ ਔਰ ਇਸ ਤੋਂ ਪਹਿਲੇ ਵੀ, ਜਿਵੇਂ ਇਹਨਾਂ ਨੇ ਕਿਹਾ ਕਿ ਇਹ ਪਹਿਲੀ ਘਟਨਾ ਨਹੀਂ ਹੈ, ਪੰਜਾਬ ਦੀ ਹਿਸਟਰੀ ਕਾਫੀ ਸਾਲਾਂ ਤੋਂ ਇਹੀ ਦੱਸ ਰਹੀ ਹੈ। ਠੀਕ ਹੈ, ਅਸੀਂ ਜੋ ਕੁਛ ਦੇਖਿਆ ਟੈਰਰਿਜ਼ਮ ਦੇ ਦੌਰਾਨ, ਉਸ ਤੋਂ ਬਾਅਦ ਵੀ ਮਤਲਬ ਘਟੀ ਜ਼ਰੂਰ ਹੈ, ਪਰ ਇਹ ਕਹੀਏ ਕਿ ਬੰਦ ਹੋ ਗਈ ਉਹ ਨਹੀਂ ਹੈ, ਉਹ ਚੱਲਦੀ ਆ ਰਹੀ ਹੈ। ਇਹੋ ਜਿਹੇ ਘਟਨਾ ਕੋਈ ਸਾਹਮਣੇ ਆ ਜਾਂਦੀ ਹੈ, ਕੋਈ ਨਹੀਂ ਸਾਹਮਣੇ ਆਉਂਦੀ, ਇਹ ਜਿਹੜੀ ਹੈ ਸਾਹਮਣੇ ਆ ਗਈ ਹੈ। ਔਰ ਮੈਨੂੰ ਲੱਗਦਾ ਕਿ ਇਹਨੂੰ ਬਹੁਤ ਸੀਰੀਅਸਲੀ ਜਿਹੜਾ
उपरले लैवल से लिता जाना चाहिए और अकाउंटेबिलिटी जड़ी है वो मेन चीज़ है कि किनूं तुसीं अकाउंटेबल ठहराओगे पुलिस महकमे नूं अकाउंटेबल ठहराओगे और किस तरह का एक्शन उन्हां ते लिता जाएगा ताकि अगे तो जड़ियां इह घटनां जड़ियां उह ना वापर। हरजिंदर कौर जी, यह मामला फरीदकोट का हैगा तो फरीदकोट के जो इस तो पहला मामले भी आए तो सरकार वाले जो अकाली भाजपा की सरकार शुरुआती कांड है जोड़ा उस भी पुलिस के सियासीकरण के इल्जाम लगे थे तुम इन्होंने इल्जाम इतफाक रखते हो कि पुलिस का सियासीकरण हो रहा है इस करके यह मामले बढ़ते जा रहे हो? मैं बिल्कुल कहूंगी और यह भी कहूंगी कि एक केस नहीं, यह तो 100% पोलिटिकली मोटिवेटेड केस है। सामने है जे जी फोन कॉल आप सुन रहे हैं वो तो यही कहती है कि हाँ माहौल को बचाने के लिए ठीक रखने के लिए एक बच्चे को फड़ लिया तो उस तो बाद तो कोई कार्रवाई बनती नहीं है किसी तरह का भी टैरर क्रिएट करना कोई तुक ही नहीं बनता। पर जे पिछे जाइए तो कांग्रेस के कॉल के जड़ा लंबा इतिहास रहेगा पुलिस की मैनुपलेशन तो पंजाब की जवानी का कांड इत्थे लोगों को आपस में लड़ा के पोलिटिकली मोटिवेट हो के पंजाब दे विच एहो जे माड़े हालात रहे ने ते अज मुड़ के हालात उत्थे आ रहे ने एक बार फिर हालात उत्थे पहुँच गए ने कि आम लोगों का पुलिस तो 100% मैं कहूँगी कि पूरा बिजनेस शॉप्स बन गए हैं और अज बिल्कुल पॉलिटिकल लेवल ते पुलिस रल के जड़ी है 100% हाथों च खेल दिया लॉ एंड ऑर्डर नाम कोई गैंगस्टर सीगे मैडम असी एलिमिनेट करते हैं बहुत कुछ ए स्टेट ने वेख्या लंबे समय तो 10 साल दी सरकार दे विच रहा। हां जी जेड़ा कभी भुलिया नहीं जा सकता असी लॉ एंड ऑर्डर नु लेके बहुत सीरियस हैं प्लीज तुसी बेसिस एलिगेशंस ना लो इन्हें पॉलिटिकलाइज ना करो ग्राफ दस रहा है ग्राफ दस बोल रहे ने कि एक बड़ा दुर्भाग्यपूर्ण इंसिडेंट होया है इस तो बड़ी कोई गल नहीं है जो थोड़े सामने आज खड़ी है चाहे जसपाल सिंह दा केस है या 3 साल दी बच्ची दे रेप दी केस है मैडम वो 3 साल दी बच्ची दी मैडम ओनु तुसी जो मनुखी घर के कान की गल होंगी है मुद्दे उठते है क्या उस मामले दे विच जदों बीबी खालड़ा वर्गी जिहड़ी एक औरत हैगी आ उह चोणां विच उतरदी हैगी आ उह तां असीं उहनां नूं पासे कर दिंदे आ ते हुण फिर इहो जिहे मामले सामने आउंदे आ अणपछाती लाश बना दित्ता गया उदों सियासत की करदी सी उह पासे करन दी गल नहीं एक व्यक्ति किसी नूं जिता नहीं सकदा एक व्यक्ति किसी नूं एक पार्टी किसी नूं हरा नहीं सकदी ना ही उहनां दे जित्तण नाल इह चीज़ां बंद हो जाणियां सीगियां इह उह अलग चीज़ है इह अलग चीज़ है असीं उहनां नूं इह इंडिपेंडेंट तौर ते लड़न दी बेनती कीती सीगी ਇਹ ਉਹ ਮਤਲਬ ਸਾਡੀ ਗੱਲ ਨਹੀਂ ਮੰਨੀ ਗਈ ਜਿਹੜੇ ਗਰੁੱਪ ਵੱਲੋਂ ਉਹਨਾਂ ਨੂੰ ਖੜੇ ਕੀਤਾ ਗਿਆ ਸੀਗਾ ਉਧਰੋਂ ਅਸੀਂ ਦੇਰ ਵਰ ਟੈਕਨੀਕਲ ਰੀਜ਼ਨਸ ਸੋ ਉਹਨੂੰ ਆਪਾਂ ਇਸ ਗੱਲ ਨਾਲ ਨਾ ਜੋੜੀਏ ਪਰ ਉਦਾਂ ਜੋ ਖਾਲੜਾ ਸਾਹਿਬ ਨੇ ਜੋ ਕੁਛ ਕੀਤਾ ਆ ਹਾਂਜੀ ਜਾਂ ਪੁਲਿਸ ਨੇ ਖਾਲੜਾ ਸਾਹਿਬ ਨਾਲ ਜੋ ਕੁਛ ਕੀਤਾ ਆ ਉਹ ਲਾਸ਼ਾਂ ਦੀ ਸ਼ਨਾਖਤ ਚਾਹੁੰਦੇ ਸੀਗੇ ਕਿ ਅਣਪਛਾਤੀਆਂ ਲਾਸ਼ਾਂ ਜਿਹੜੀਆਂ ਆ ਉਹ ਮੂੰਹੋਂ ਬੋਲਦੀ ਦਰਿੰਦਗੀ ਦੀ ਤਸਵੀਰ ਸੀਗੀ ਪੰਜਾਬ ਦੀ ਉਹ ਉਸ ਤਸਵੀਰ ਤੋਂ ਪਰਦੇ ਹਟਾਈ ਜਾ ਰਹੇ ਸੀਗੇ ਅਤੇ ਇਹਨਾਂ ਨੇ ਉਸ ਨੂੰ ਵੀ ਉਹਨਾਂ ਨੂੰ ਵੀ ਇੱਕ ਅਣਪਛਾਤੀ ਲਾਸ਼ ਬਣਾਉਣ ਦੀ ਕੋਸ਼ਿਸ਼ ਕੀਤੀ ਬਣਾ ਦਿੱਤਾ ਪ੍ਰੈਕਟੀਕਲੀ ਪਰ ਉਹਨਾਂ ਦੀ ਸ਼ਨਾਖਤ ਹੋ ਗਈ ਉਹਦੇ ਵਿੱਚ ਜਿਹੜਾ ਆ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ ਅੱਜ ਵੀ ਉਹਨਾਂ ਦਾ ਨਾਂ ਜੋ ਉਹਨਾਂ ਦੀ ਕੁਰਬਾਨੀ ਉਹਨਾਂ ਦਾ ਨਾਂ ਬੋਲਦਾ ਆ ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ ਬਟ ਉਹਨਾਂ ਉਸ ਤੋਂ ਬਾਅਦ ਵੀ ਘਟਨਾਵਾਂ ਬੰਦ ਨਹੀਂ ਹੋਈਆਂ ਇਕੱਲੀ ਇਹੀ ਨਹੀਂ ਹੈ ਇੱਕ ਹੋਰ ਘਟਨਾ ਦਾ ਮੈਂ ਜ਼ਿਕਰ ਕਰਨਾ ਚਾਹੂੰਗਾ ਤਰਨ ਤਾਰਨ ਜ਼ਿਲ੍ਹੇ 'ਚ ਸੀਗਾ 6-7 ਮੁੰਡਿਆਂ ਦਾ ਮੁਕਾਬਲਾ ਬਣਾ ਕੇ ਜਾਂ ਮੁਕਾਬਲਾ ਕਹਿ ਕੇ SHO ਪੁਲਿਸ ਸਟੇਸ਼ਨ ਦਾ ਉੱਥੇ ਲਾਸ਼ਾਂ ਲੈ ਕੇ ਆ ਸਿਵਲ ਹਸਪੀਟਲ 'ਚ ਕਿ ਇਹਨਾਂ ਦਾ ਪੋਸਟਮਾਰਟਮ ਕਰੋ ਮੁਕਾਬਲੇ 'ਚ ਮਾਰੇ ਗਏ ਆ 6 ਜਣੇ ਇਹ ਅਤੇ ਥੋੜ੍ਹੀ ਦੇਰ ਬਾਅਦ ਉਹ ਵਾਪਸ ਆਇਆ ਮੈਂ ਇਮੀਡੀਏਟਲੀ ਆ ਰਿਹਾ ਵਾਪਸ ਅਤੇ ਮੈਨੂੰ 6 ਰਿਪੋਰਟਾਂ ਬਣਾ ਕੇ ਦਿਓ ਅਤੇ ਬੋਡੀ ਦੀ ਵਾਪਸ ਕਰੋ ਅਸੀਂ ਕ੍ਰੀਮੇਸ਼ਨ ਕਰਨੀ ਆ ਇਹਨਾਂ ਦੀ ਜਦੋਂ ਉਹ ਵਾਪਸ ਆਏ ਤਾਂ ਉਹ ਲਾਸ਼ਾਂ 5 ਸੀਗੀਆਂ ਅਤੇ ਉਹਨਾਂ ਨੇ ਕਿਹਾ 5 ਛੇਵਾਂ ਕਿੱਥੇ ਗਿਆ ਕਹਿੰਦੇ ਜੀ ਇੱਕ ਬੰਦਾ ਵਿੱਚੋਂ ਜਿਉਂਦਾ ਨਿਕਲ ਆਇਆ ਉਹਦੀ ਨਬਜ਼ ਚੱਲਦੀ ਸੀਗੀ ਉਹ ਹੁਣ ਡਾਕਟਰੀ ਪੇਸ਼ੇ ਦੇ ਹਿਸਾਬ ਨਾਲ ਉਹਨੂੰ ਸਿਵਲ ਵਾਰਡ 'ਚ ਅਸੀਂ ਵਾਰਡ 'ਚ ਸ਼ਿਫਟ ਕਰਤਾ ਉਹਦਾ ਇਲਾਜ ਚੱਲ ਰਿਹਾ ਉਹ ਹੰਕਾਰਿਆ ਹੋਇਆ ਭੂਤਰਿਆ ਹੋਇਆ ਥਾਣੇਦਾਰ ਆਪਣੇ ਸਾਰੇ ਬਾਕੀ ਪੁਲਿਸ ਕਰਮੀਆਂ ਨਾਲ ਵਾਰਡ 'ਚ ਗਿਆ ਉਸ ਮੁੰਡੇ ਨੂੰ ਚੱਕਿਆ ਸ਼ਰੇਆਮ ਹੀ ਚੱਕ ਕੇ ਲੈ ਗਿਆ
ਤੇ ਉੱਥੋਂ ਮਾਰ ਕੇ ਦੁਬਾਰਾ ਫਿਰ ਲੈ ਆਇਆ ਥੋੜ੍ਹੀ ਦੇਰ ਵਿੱਚ, ਹੁਣ ਕਰੋ ਉਹਦਾ ਪੋਸਟਮਾਰਟਮ। ਇਕੱਠੀਆਂ ਲਾਸ਼ਾਂ ਲੈ ਕੇ ਗਿਆ ਉੱਥੇ, ਇੱਕ ਲੜਕੀ ਜਿਹੜੀ ਨਰਸ ਸੀਗੀ ਉਹ CPI ਦੇ, ਉਹਦੇ ਹਸਬੈਂਡ CPI ਸੀਗੇ। ਉਹਨਾਂ ਨੇ ਆਪਣੇ ਹਸਬੈਂਡ ਨੂੰ ਫੋਨ ਕੀਤਾ ਕਿ ਮੈਂ ਆਹ ਕੁਛ ਦੇਖਿਆ। ਉਹਨਾਂ ਦੇ ਹਸਬੈਂਡ ਨੇ ਸਤਪਾਲ ਡਾਂਗ ਜੀ ਨੂੰ ਫੋਨ ਕੀਤਾ, ਸਤਪਾਲ ਡਾਂਗ ਜੀ ਨੇ ਟ੍ਰਿਬਿਊਨ 'ਚ ਫੋਨ ਕੀਤਾ। ਉਸ ਵੇਲੇ ਰਮੇਸ਼ ਵਨੈਕ ਜੀ ਉੱਥੇ ਸੀਗੇ, ਜਿਹੜੇ ਹੁਣ ST ਦੇ ਰੀਜਨਲ ਐਡੀਟਰ ਨੇ। ਟ੍ਰਿਬਿਊਨ 'ਚ ਡੱਬੀ 'ਚ ਖਬਰ ਲੱਗੀ ਸੀ ਡਾਈਡ ਟਵਾਈਸ। ਇੱਦਾਂ ਦਾ ਟੈਰਰ ਦੇਖਿਆ ਪੰਜਾਬ ਨੇ, ਪਰ ਉਹ ਟੈਰਰ ਦੇ ਸਾਏ ਜਿਹੜੇ ਆ, ਜੋ ਪੁਲਿਸ ਨੂੰ ਆਦਤਾਂ ਪਈਆਂ ਹੋਈਆਂ, ਪੂਰੀ ਤਰ੍ਹਾਂ ਗਾਇਬ ਨਹੀਂ ਹੋਏ। ਮਾਹੌਲ ਨਹੀਂ ਕ੍ਰੀਏਟ ਕੀਤਾ ਗਿਆ ਸਿਆਸਤਦਾਨਾਂ ਨੂੰ। ਸ਼ਿਬੜ ਜੀ ਜਿਹੜਾ ਸਾਹਿਬ ਸਟੋਰੀ ਮੇਰੀ ਵੀ ਸੁਣ ਲਓ, ਮੇਰੇ ਸਕੇ ਮਾਸੀ ਜੀ ਦਾ ਮੁੰਡਾ SSP ਪਟਿਆਲਾ ਸਵੇਰੇ ਵਾਕ ਕਰ ਰਿਹਾ ਸੀਗਾ, ਹੀ ਵਾਸ ਗਨ ਡਾਊਨ। ਇਹ ਇਦਾਂ ਫਿਰ ਇਹ ਕਰੋ, ਇਹ ਇਨੋਸੈਂਟ ਬੰਦੇ ਨੂੰ ਮਾਰ ਦਿਓ, ਇਨੋਸੈਂਟ ਬੰਦੇ ਨੂੰ ਮਾਰ ਦਿਓ। ਗੱਲ ਸੁਣੋ ਡਾਂਗਰ ਸਾਹਿਬ, ਇੱਕ ਮਿੰਟ ਗੱਲ ਸੁਣੋ, ਗੱਲ ਸੁਣੋ, ਜਿਹੜਾ ਪਾਸ ਹੋ ਗਿਆ ਸਾਰਿਆਂ ਦੇ ਨੁਕਸਾਨ ਚ ਗਿਆ, ਪੰਜਾਬ ਦੇ ਨੁਕਸਾਨ ਚ ਗਿਆ। ਤੁਹਾਡੇ ਖੱਬੇ ਪਾਸੇ ਬੈਠਾ ਵਿਅਕਤੀ, ਤੁਸੀਂ ਤਾਂ ਸਿਰਫ ਉਹੀ ਚੀਜ਼ਾਂ ਨੂੰ ਲੈ ਕੇ ਖੱਬੇ ਪਾਸੇ ਮੈਂ ਬੈਠਾ ਆ, ਮੈਂ ਸਰਕਾਰੀ ਆਫਿਸਰ ਰਿਹਾ। ਆਈ ਵਾਸ ਨੈਵਰ ਸਪੋਰਟਰ ਆਫ ਟੈਰਰਿਜ਼ਮ। ਮੇਰੀ ਮਾਂ ਨੂੰ ਧੱਕੇ ਮਾਰੇ ਗਏ, ਮੇਰੀ ਮਾਂ ਨੂੰ CRPF ਨੇ ਅਗਰ ਸਿੱਕਾ ਲਿਆ ਤਾਂ ਮੈਂ ਸ਼ੱਕਿਆ ਸੀਗਾ, ਮੇਰੇ ਭਰਾ ਨੂੰ ਚੱਕ ਕੇ ਲੈ ਗਏ ਕਿਉਂਕਿ ਉਹਨੇ ਅਮਰ ਛਕਿਆ ਸੀ। ਮੈਨੂੰ ਟੌਰਚਰ ਕੀਤਾ ਗਿਆ ਜਦਕਿ ਆਈ ਵਾਸ ਨੈਵਰ ਇਨਵੋਲਵਡ ਐਨੀ ਵੇਅਰ। ਤੁਸੀਂ ਕੀ ਗੱਲਾਂ ਕਰਦੇ ਹੋ, ਤੁਸੀਂ ਗੱਲ ਸੁਣੋ। ਜਿਹੜੀ ਉਹ ਮੰਦਭਾਗੀਆਂ ਘਟਨਾਵਾਂ ਨੇ, ਅਸੀਂ ਸਟੇਟ ਟੈਰਰਿਜ਼ਮ ਦੀ ਗੱਲ ਕਰ ਰਹੇ ਹਾਂ, ਹਾਂ ਸਟੇਟ ਟੈਰਰਿਜ਼ਮ ਦੀ ਗੱਲ ਕਰ ਰਹੇ ਹਾਂ। ਇਹਦਾ ਮਤਲਬ ਜਸਪਾਲ ਸਿੰਘ ਨੂੰ ਚੱਕ ਕੇ ਗਾਇਬ ਕਰ ਦਿਓ, ਪੁਲਿਸ ਦਾ ਕਸੂਰ ਨਹੀਂ ਹੈ? ਬਿਲਕੁਲ, ਜਿਹੜਾ ਜ਼ਿੰਮੇਵਾਰ ਹੈ ਉਹਦੇ ਤੇ, ਜਿਹੜਾ ਜ਼ਿੰਮੇਵਾਰ ਹੈ ਉਹਦੇ ਤੇ ਫੈਸਲਾ ਲਿਆ ਜਾਏਗਾ। ਚੰਗੇ ਅਫਸਰ, ਤੁਸੀਂ ਇਹਨੂੰ ਉਹਦੇ ਨਾਲ ਰਿਲੇਟ ਨਾ ਕਰੋ। ਸਿਆਸਤਦਾਨਾਂ ਨੇ ਚੰਗੇ ਅਫਸਰਾਂ ਨੂੰ ਕੰਪਿਊਟਰ ਮਿਲਾਇਆ ਹੋਇਆ, ਤੁਸੀਂ ਹਰੇਕ ਚੀਜ਼ ਵਿੱਚ। ਪਲੀਜ਼ ਪਲੀਜ਼ ਸੰਗੜਾ ਸਾਹਿਬ, ਸੰਗੜਾ ਸਾਹਿਬ, ਮਾਗਰ ਸਾਹਿਬ, ਇੱਕ ਮਿੰਟ। ਨਹੀਂ ਨਹੀਂ ਸਰ, ਇਹ ਆਮ ਆਦਮੀ ਪਾਰਟੀ ਹਰੇਕ ਇੱਕ ਮਿੰਟ ਪਲੀਜ਼ ਪਲੀਜ਼ ਲਾਈਫ ਕਰਦੀ ਹੈ। ਹਾਂ ਬਿਲਕੁਲ, ਉਹ ਮੁੱਖ ਵਰਦੀ ਦੇ ਰਹੇ, ਉਹਨਾਂ ਦਾ ਸਵਾਲ ਪੁੱਛਣ ਦਾ ਹੱਕ ਹੈ, ਸਵਾਲ ਪੁੱਛਣ ਦਾ ਹੱਕ ਉਹਨਾਂ ਦਾ। ਮਾਗਰ ਸਾਹਿਬ, ਸਵਾਲ ਪੁੱਛਣ ਦਾ ਹੱਕ ਉਹਨਾਂ ਦਾ। ਇੱਕ ਛੋਟਾ ਬ੍ਰੇਕ ਲਵਾਂਗੇ, ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੇ ਸਵਾਲ ਉੱਠ ਰਿਹਾ। ਸਵਾਲ ਇਹ ਵੀ ਹੈਗਾ ਕਿ ਚੋਣਾਂ ਮੁੱਕਦਿਆਂ ਹੀ ਇਹ ਅਪਰਾਧ ਦਾ ਗ੍ਰਾਫ ਵਧਦਾ ਕਿਉਂ ਜਾ ਰਿਹਾ ਹੈਗਾ? ਇਸ ਪੂਰੇ ਮਾਮਲੇ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ, ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਪੰਜਾਬ ਵਿੱਚ ਵਿਗੜਦੀ ਕਾਨੂੰਨ ਵਿਵਸਥਾ ਜ਼ਿੰਮੇਵਾਰ ਕੌਣ ਹੈਗਾ? ਸਵਾਲ ਇੱਕ ਪੁੱਛ ਰਿਹਾ, ਸੂਬੇ 'ਚ ਕਾਨੂੰਨ ਵਿਵਸਥਾ ਵਿਗੜਨ ਦੇ ਮਾਮਲੇ 'ਚ ਇਜ਼ਾਫਾ ਕਿਉਂ ਹੋ ਰਿਹਾ? ਛਿੱਬੜ ਸਾਹਿਬ, ਜਦੋਂ ਤੱਕ ਚੋਣਾਂ ਹੋ ਰਹੀਆਂ ਸੀਗੀਆਂ, ਚੋਣਾਂ ਦੇ ਵਿੱਚ ਬੰਦੋਬਸਤ ਸਾਰਾ ਚੋਣ ਕਮਿਸ਼ਨ ਦੇ ਕੋਲ ਸੀਗਾ, ਜਿਵੇਂ ਹੀ ਬੰਦੋਬਸਤ ਆ ਜਿਹੜਾ ਚੋਣ ਕਮਿਸ਼ਨ ਕੋਲ ਪਾਸੇ ਜਾਂਦਾ, ਇਹ ਮਾਮਲੇ ਆ ਜਿਹੜੇ ਵੱਧਦੇ ਕੁਝ ਜਾ ਰਹੇ ਹੈਗੇ ਆ। ਹਰ ਆਮ ਲੋਕ ਇਹ ਸਵਾਲ ਪੁੱਛ ਰਿਹਾ, KP ਜੀ, ਜਿੰਨਾ ਚਿਰ ਚੋਣ ਕਮਿਸ਼ਨ ਦਾ ਹੱਥ ਸੀ ਜਾਂ ਪਾਵਰ ਚੋਣ ਕਮਿਸ਼ਨ ਦੇ ਕੋਲ ਸੀਗੀ, ਤੁਸੀਂ ਦੇਖਿਆ ਹੋਣਾ ਉਸ ਸਮੇਂ ਦੌਰਾਨ, ਤੁਹਾਡੇ ਕੋਲ ਵੀ ਡਾਟੇ ਆਇਆ, ਉਸ ਸਮੇਂ ਦੌਰਾਨ ਕਿੰਨੇ ਨਜਾਇਜ਼ ਵੈਪਨ ਫੜੇ ਗਏ ਆ, ਕਿੰਨੀ ਸ਼ਰਾਬ ਫੜੀ ਗਈ ਆ, ਕਿੰਨੀ ਨਗਦੀ ਫੜੀ ਗਈ ਆ, ਕਿੰਨਾ ਕੁਛ ਹੋਰ, ਮਤਲਬ ਨਸ਼ਿਆਂ ਵਾਲੀਆਂ ਸਮੱਗਰੀਆਂ ਫੜੀਆਂ। ਕਹਿਣ ਦਾ ਮਤਲਬ ਇਹ ਆ ਵੀ ਜਦੋਂ ਮੈਂ ਵਾਰ ਵਾਰ ਇਹ ਗੱਲ ਪੁੱਛਦਾ ਵੀ ਹੁੰਦਾ ਅਤੇ ਕਹਿੰਦਾ ਵੀ ਆ ਵੀ ਜਦੋਂ ਚੋਣ ਕਮਿਸ਼ਨ ਦਾ ਰਾਜ ਹੁੰਦਾ, ਜਦੋਂ ਆਦਰਸ਼ ਚੋਣ ਜ਼ਾਬਤਾ ਲੱਗਾ ਹੋਇਆ ਹੁੰਦਾ, ਉਦੋਂ ਕਿਉਂ ਸਿਸਟਮ ਆ ਜਿਹੜਾ ਇਹ ਪੂਰਾ ਰਾਹ ਪੱਧਰੇ ਦੀ ਤਰ੍ਹਾਂ ਚੱਲਦਾ? ਜਦੋਂ ਸਰਕਾਰਾਂ ਆ ਜਾਂਦੀਆਂ ਉਦੋਂ ਸਾਰਾ ਸਿਸਟਮ ਆ ਜਿਹੜਾ ਅਸਤ ਵਿਅਸਤ ਹੋ ਜਾਂਦਾ। ਇਹ ਤੋਂ ਸਿੱਧਾ ਸੰਬੰਧ ਇਹੀ ਆ ਕਿ ਜਿਹੜੀਆਂ ਸਰਕਾਰਾਂ ਜਾਂ ਪੋਲੀਟੀਕਲ ਲੋਕ ਆ, ਉਹਨਾਂ ਦੀ ਬਿਨਾਂ ਛੱਤਰ ਛਾਇਆ ਤੋਂ ਵੀ, ਉਹਨਾਂ ਦੀ ਇਨਵੋਲਵਮੈਂਟ ਤੋਂ ਬਿਨਾਂ ਕਦੇ ਵੀ ਜਿਹੜੀਆਂ ਅਜਿਹੀਆਂ ਘਟਨਾਵਾਂ ਨਹੀਂ ਵਾਪਰੀਆਂ। ਦੂਜੀ ਗੱਲ, ਜਿੱਥੇ ਪੁਲਿਸ ਦਾ ਸਿਆਸੀਕਰਨ ਹੋਇਆ ਹੋਇਆ, ਉੱਥੇ ਜਿਹੜੀ ਪੁਲਿਸ ਦੇ ਵਿੱਚ ਆਪਣੇ ਅੰਦਰ ਵੀ ਜਿਹੜਾ ਇੱਕ ਗਰੁੱਪਿਜ਼ਮ ਆ, ਉਹ ਬਹੁਤ ਵੱਡੇ ਪੱਧਰ 'ਤੇ ਕ੍ਰੀਏਟ ਹੋਇਆ ਹੋਇਆ। ਆਪਸੀ ਪੁਲਿਸ ਦੀ, ਜਿਹੜੇ ਅਫਸਰਾਂ ਦੀ ਥੱਲੇ ਤੋਂ ਲੈ ਕੇ ਉੱਪਰ ਤੱਕ DGP ਲੈਵਲ ਤੱਕ ਜਿਹੜੀ ਇਹਨਾਂ ਦੀ ਧੜੇਬੰਦੀ ਬਣੀ ਹੋਈ ਆ, ਉਹ ਵੀ ਜਿਹੜੀ ਕਿਤੇ ਨਾ ਕਿਤੇ ਨੁਕਸਾਨ ਦਾ ਕਾਰਨ ਬਣ ਰਹੀ ਆ। ਇਹ ਤਾਂ ਤਾਜ਼ੀ ਘਟਨਾ ਹੈ, ਆਪਾਂ ਜਿਹਦੇ ਪਰ ਜ਼ਿਕਰ ਕਰ ਰਿਹਾ। KP ਜੀ, ਇੱਕ ਤੁਹਾਨੂੰ ਮੈਂ 20 ਸਾਲ ਪੁਰਾਣੀ ਘਟਨਾ ਯਾਦ ਕਰਾਉਣ ਲੱਗਿਆ। ਇੱਕ SP, ਹੁਣ SP ਉਹ ਥੋੜ੍ਹੀ ਦੇਰ ਪਹਿਲਾਂ ਰਿਟਾਇਰ ਹੋਇਆ, 1 ਮਹੀਨਾ ਪੁਰਾਣੀ ਘਟਨਾ ਹੈ। ਰੋਪੜ SP ਲੱਗੇ ਸੀਗੇ, ਮੋਹਾਲੀ ਵੀ ਲੱਗੇ ਆ ਹਰਪਾਲ ਸਿੰਘ ਸੰਧੂ, ਉਹਨਾਂ ਨੂੰ 10 ਮਤਲਬ ਹੌਲਦਾਰ ਤੋਂ ਲੈ ਕੇ SP ਰੈਂਕ ਤੱਕ ਦੇ ਅਧਿਕਾਰੀ ਨੂੰ ਰੋਪੜ ਦੀ ਕੋਰਟ ਨੇ ਮਤਲਬ 302 ਦੇ ਵਿੱਚ ਅੰਦਰ ਦਿੱਤਾ। 20 ਸਾਲ ਪਹਿਲਾਂ ਉਹਨਾਂ ਨੇ ਇੱਕ ਪੁਲਿਸ ਮੁਲਾਜ਼ਮ ਨੂੰ ਘਰ ਤੋਂ ਚੱਕ ਕੇ ਮਤਲਬ ਉਹਨੂੰ ਮਾਰਿਆ ਸੀਗਾ ਕਿਸੇ ਪ੍ਰਾਈਵੇਟ ਬੰਦੇ ਨਾਲ ਰਲ ਕੇ। ਉਹ ਬੰਦਾ ਇੱਕ ਪਰਿਵਾਰ, ਇੱਕ ਬਜ਼ੁਰਗ ਭਿਓਰੇ ਪਿੰਡ ਦਾ ਲੜਾਈ ਲੜਦਾ ਸੀਗਾ, ਮਤਲਬ ਉਹ ਇੰਸਪੈਕਟਰ ਜਿਹੜਾ SP ਤੱਕ ਬਣ ਗਿਆ, ਉਹ ਮਤਲਬ ਸਬ ਇੰਸਪੈਕਟਰ DSP SP ਵਾਰ ਵਾਰ ਤਰੱਕੀਆਂ ਲੈਂਦੇ ਰਹੇ, ਅਤੇ ਜਿਹੜੇ ਦੂਜੇ ਹੌਲਦਾਰ ਸੀਗੇ ਉਹ ਵੀ ਤਰੱਕੀਆਂ ਲੈ ਕੇ ਇੰਸਪੈਕਟਰ ਤੱਕ ਬਣੇ। ਮਤਲਬ ਕਿ ਕਾਨੂੰਨ ਕਿਹਦਾ, ਕੌਣ ਕਿੱਥੇ ਦੋਸ਼ੀ ਆ? ਜਦ ਉਹ ਇਨਕੁਆਰੀਆਂ ਚੱਲਦੀਆਂ ਸੀਗੀਆਂ, ਵਾਰ ਵਾਰ ਉਹ ਇਨਕੁਆਰੀਆਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਛੱਤਰ ਛਾਇਆ ਕੌਣ ਦਿੰਦਾ ਸੀਗਾ? ਇਹਦਾ ਮਤਲਬ ਪੁਲਿਸ, ਜੇ ਪੁਲਿਸ ਦੇ ਸਵਾਲ ਹੈਗੇ ਤੇ ਪੁਲਿਸ ਜਾਂਚ ਨਾ ਕਰੇ, CBI ਜਾਂਚ ਹੀ ਹੋਵੇ ਫਿਰ। ਬਿਲ ਦੇਖੋ, ਉਹਨਾਂ ਨੂੰ ਕਲੀਨ ਚਿੱਟ ਦਿੰਦੇ ਰਹੇ। ਉਸ ਬੰਦੇ ਨੇ ਆਪਣੇ ਪੋਤੇ ਵਾਸਤੇ, ਜਿਹਦਾ ਬਾਬਾ ਸੀਗਾ, ਉਹਨੇ ਆਪਣੇ ਪੋਤੇ ਦਾ ਇਨਸਾਫ ਲੈਣ ਵਾਸਤੇ ਰੋਪੜ ਕੋਰਟ ਦੇ ਵਿੱਚ 20 ਸਾਲ ਇਨਸਾਫ ਵਾਸਤੇ ਲੜਾਈ ਲੜੀ। ਜਿਉਂ ਹੀ ਉਹ SP ਰਿਟਾਇਰ ਹੋਇਆ, ਉਹਦੇ ਤਿਉਂ ਹੀ ਕੋਰਟ ਨੇ ਉੱਥੇ ਉਹਨੂੰ 302 ਦੇ ਵਿੱਚ ਚੱਕ ਕੇ ਅੰਦਰ ਭੇਜਿਆ। ਮਤਲਬ
जिन्ना चिर ये मतलब यह तो नहीं भी कितना कित जो तक वो सर्विस में रहा कितना कित पोलीटिकल प्रैशर या सरकारी किसी भी तरह प्रभावित कर रहा हूँ। इस तो पहले चोणों दौरान ही तुम देखा होना खन्ने के 16 करोड़ रुपया एक पादरी को फड़ेगा उस मामले में भी ए एस आई या दूसरे लोग आ जोड़े वो फड़ गए एड्डी वीडी जी एक अमाउंट सी जलंधर तो तुम फड़ के लेके आ रहे खन्ने के दिखा रहे फिर तुम 6-7 करोड़ 8 करोड़ खुरद बुरद कर लगे आता पादरी को एक नंबर की मतलब पैसा सगा जो 2 नंबर का हों भी चुप करके बैठ जाना सो पैसा कि शह पर आ जरा गोलमोल हो लगा सी जाँच वास्ते वो जो बड़े अधिकारी सी उधर जाँच क्यों नहीं जा रही इस करके कितना कित सारा कुछ के पी जी ये जी गेम है ना जी मिलके खेडी जा रही है ये बहुत खतरनाक आ ये समाज वास्ते लोगों वास्ते जदों तक बिल्कुल निरपक्ष नहीं होंदा दुध का दुध पानी का पानी नहीं उतारिया जाता उदों तक गल आ जी बननी नहीं पंजाब के लोगों नूं पंजाब के जिहड़े बुद्धिजीवी आ चिंतक लोग आ उन्होंने इस गल वल उठना पैना आवाज़ खड़ी करनी पैनी है गल जिहड़े राशि लोग आ इन्हां ने राशि रोटियां सेकणियां कोई भी धिर होवे मैं किसी एक धिर की गल नहीं करिया पर जिहड़े आवाम आ पंजाब दे लोक आ जिहड़े पंजाब नूं पंजाब पंजाबी इहदे वास्ते फिकरमंद ने उन्हां लोकां नूं उठना पैना तां जाके पंजाब दी गल बणनी बहुत गंभीर सवाल चुक अनफॉर्चुनेटली माहौल एक क्रिएट नहीं हो सकिया जिहड़ा माहौल क्रिएट करना हुंदा सुरक्षा दा क्राइम रेट फिर भी थोड़ा बहुत हो सकता है पर माहौल ही डर पैदा बन गया क्योंकि जो शिवर साहब ने कही आईएएस आईपीएस ते सियासी लोग एक कोलैबोरेट कर गए हैं करप्शन इन्नी बढ़ गई है करप्शन के मामले तो सारे की कोलैबोरेशन है करोड़ा जे तो 10-15 करोड़ जेड़ा कमावे उन्हें तो मामूली करोड़पति कहा जाता है इस भाईचारे बहुत बहुत अहम सवाल है पैमराज पूजी मैं थोड़ा जहा संगरूर के धूरी वाला केस उस वाल उसका भी जिक्र करना चाहता एक बच्ची है 4 साल की 4.5 साल की उस दे नाल बलात्कार हो रहा है उस मामले के लिए पुलिस है जी कार्रवाई नहीं करती पुलिस से दबाव बनाया जाता शहर वासी गुस्से हो जाते हैं रोस में आते हैं थाने का घराओ करते हैं उस तो बाद पुलिस है जी स्कूल मैनेजमेंट के खिलाफ कार्रवाई करती है ये हो की रहा पैम राजपूत जी तो बड़ी रिसर्च की इन्होंने चीज़ों की नहीं मैं खुशी है भी तुम जो योजा मुद्दा आता है पर सवाल भी उही है तो जवाब भी आ जाके उ साडा जड़ा समाज है उनकी संवेदनशीलता इन मसलों बारे बिल्कुल खत्म हो चुकी है ये जिन्हें योजे हूँ तो उही तुसी रिसर्च का गल की है भी 85% तो केसिस उत्ते जड़े है वो फैमिली दे विदन है या नेबर्स है ठीक है पुलिस तो एक पासे रहेगी ठीक है जी पुलिस एक पासे रहेगी असी समाज में मतलब पुलिस वाले तो नहीं मैनू तो हमेशा है मैं हरजिंदर जी बैठे ने भी जड़ा असी फोकस कहने भी असी घटनावां तो बाद दी गल कर रहे हैं किवें ये घटनावां ना होण उंदे वास्ते की कीता जा रहा उंदे वास्ते सरकारां की कर रही ने उंदे वास्ते एजुकेशनल इंस्टीट्यूशन की कर रहे हैं उंदे वास्ते समाज की कर रहा कोई इस बारे सीरीयस नहीं गा जदों हुंदा उदों फिर पुलिस ते गल आ जाती है या फिर पोलिटिकल उहनूं कीता जांदा तो इन्हां मामलों नूं तां मेरी बहुत इस फोरम ते भी गुजारिश है मैं हर जगह ते कहनी हाँ कि इन इशूज़ नू जिथे ते औरत दी इज्जत दा सवाल है और खास करके रेप केसिस विच डोमैसटिक वायलेंस भी मैं इवें कहंगी कि इन केसिस नू राजनीति करन तो बाहर रखा जाए और जब तक समाज नहीं उठेगा ना तुसी कुछ नहीं कर सकते मैं ख्याल इन्हां नाल सहमत है इस गल कहना और इत्थे मैं समाज उठता पिया हैगा समाज बाहर आ रहा है नहीं ओ ए तां एवें इक टेंपरेरी जे है ए तां जिवें सवेरे अखबार आंदा ना मैं भी पढ़दी अच्छा इत्थे फिर रेप हो गया ओ सफा बदलदी नहीं अगला पढ़ जानी है जिहड़ी साडी कॉन्शियंस है ओ पूरी तरह ना मर चुकी है ये एक टेंपरेरी जिहा हुंदा भी जदों केस उठिया उदों सारे तू भी खड़ा हो जा मैं भी खड़ा हो जा बिल्कुल असी खत्म हो चुके हैं उधर ध्यान देने की जरूरत है बहुत सीरियस मसला हरजिंदर कौर जी जिहड़ा पैम राजपूत जी हरां ने मसला चुकिया है सवाल यह है जिहड़े निजी स्कूल है निजी स्कूलों मामले ज़्यादा वधदे पे हैगे सवाल हैगा उसका सिस्टम किवें सुधारिया जाए जिहड़े वैन कंडक्टर हैगे पहलां भी जो रूल्स एंड रेगुलेशन बनते हैं बस नूं रंग आ करा दो इहदे विच सीसीटीवी लगे होने चाहिए बहुत बहुत चीज़ां हो रही हैगियां पर सब दे मामले विच फिर भी इहो जे मामले सामने आ रहे मैं पहला यही गल करदे आं जी संवेदनशीलता की गल की है पैम जी ने सब तो पहला तो सानू सारयां नू जद तक ये एहसास दोबारा ना होवे कि किसी एक दी धी नाल कुछ हो गया तो सारे शहर च रोटी ना पके उस दिन सारे पिंड विच चुल्हा ना बले भी मेरे घर हो गया तद तक गल नहीं मुकन वाली दूजा तुसी प्राइवेट स्कूलों का नाम लैके आप बरी ना करिए किसी अज सानू 100% सेंसिटाइज करन दी लोड़ है थले पद्धर ते मैं अज मैनू पैम जी कह रहे थे थके लगते हो
ਸਕੂਲਾਂ ਦੇ ਬੱਚਿਆਂ ਦੇ ਕੰਪੀਟੀਸ਼ਨ ਅਸੀਂ ਮਾਸ ਕਰਾ ਰਹੇ ਹਾਂ ਇਹਨਾਂ ਅਬਿਊਜ਼ਸ ਦੇ ਉੱਤੇ, ਔਰ ਬੱਚੇ ਜਦੋਂ ਪਲੇ ਕਰ ਰਹੇ, ਅੱਜ ਦੇ ਚੀਫ ਗੈਸਟ ਨੇ ਮੈਨੂੰ ਆ ਕੇ ਗੱਲ ਕਹੀ ਕਿ ਹਰਜਿੰਦਰ ਜੀ ਇਹਨਾਂ ਦੇ ਪੇਰੈਂਟਸ ਨੂੰ ਵੀ ਬੁਲਾਓ ਕਿਉਂਕਿ ਇਹ ਬਹੁਤ ਵੱਡਾ ਕੰਮ ਤੁਸੀਂ ਸ਼ੁਰੂ ਕਰ ਲਿਆ, ਪਰ ਪੇਰੈਂਟਸ ਕਹਿੰਦੇ ਸ਼ਾਇਦ ਇਹ ਫਾਲਤੂ ਦੇ ਐਕਟੀਵਿਟੀ, ਉਹਨਾਂ ਨੂੰ ਦੱਸੋ ਕਿ ਸੈਂਸਟਾਈਜ਼ ਕਰਨਾ ਕਿੰਨਾ ਜ਼ਰੂਰੀ ਹੈ, ਔਰ ਤੁਹਾਡੇ ਰੋਂਗਟੇ ਖੜੇ ਹੋ ਜਾਂਦੇ ਜਦੋਂ ਬੱਚਾ ਹੀ ਗੱਲ ਕਰਦਾ ਇੱਕ ਅਬਿਊਜ਼ ਦੀ, ਸੈਕਸ਼ੂਅਲ ਅਬਿਊਜ਼ ਦੀ ਗੱਲ ਹੁੰਦੀ ਹੈ, ਇੱਕ ਗੱਲ ਤਾਂ ਥਲਵੇਂ ਪੱਧਰ 'ਤੇ ਇਹ ਕਰਨ ਦੀ ਲੋੜ ਹੈ, ਦੂਜੇ ਪਾਸੇ ਜਿਹੜਾ ਸਾਨੂੰ ਕਾਨੂੰਨ ਬਣਾ ਦਿੱਤਾ ਸੁਪਰੀਮ ਕੋਰਟ ਨੇ, ਜਿਹੜਾ ਸਾਨੂੰ ਪੋਕਸੋ ਐਕਟ 2012 ਮਿਲ ਗਿਆ, ਉਹਦੇ ਤਹਿਤ ਸਾਨੂੰ ਸਭ ਨੂੰ ਇਹ ਵੀ ਸੈਂਸਟਾਈਜ਼ ਹੋਣ ਦੀ ਲੋੜ ਹੈ ਅਤੇ ਲਾਅ ਐਂਡ ਆਰਡਰ ਨੂੰ ਸਟ੍ਰਿਕਟ ਹੋਣ ਦੀ ਲੋੜ ਹੈ ਕਿ ਵਿਦਇਨ 24 ਆਵਰਸ ਜਿਹੜੀ ਰਿਪੋਰਟਿੰਗ ਹੋਣੀ, ਔਰ ਦੂਜਾ ਜਿਹਨੂੰ ਪਤਾ ਲੱਗ ਗਿਆ, ਤੁਹਾਨੂੰ ਮੈਨੂੰ ਜੇ ਕੰਨਾਂ 'ਚ ਖਬਰ ਵੀ ਪੈ ਗਈ ਕਿਤੇ ਕੇਸ ਹੋਇਆ, ਕੋਈ ਕਾਰਨ ਹੀ ਨਹੀਂ ਹੈ ਕਿ ਉਹ ਜਿਹਨੂੰ ਪਤਾ ਲੱਗਿਆ ਉਹ ਰਿਪੋਰਟ ਨਾ ਕਰੇ, ਇਮੀਡੀਏਟਲੀ ਫੋਨ ਕਰਕੇ ਜਿਹਨੂੰ ਪਤਾ ਲੱਗਿਆ ਉਹਦੀ ਰਿਪੋਰਟਿੰਗ ਬਣਦੀ ਹੈ। ਇਹ ਉੱਤੋਂ ਥੱਲੋਂ ਜਦ ਤੱਕ ਗੱਲ ਨਹੀਂ ਸ਼ੁਰੂ ਹੋਏਗੀ ਸਾਡੇ ਲਈ ਸਾਰਿਆਂ ਲਈ ਸ਼ਰਮਨਾਕ ਗੱਲ ਰਹੇਗੀ, ਕਿਉਂਕਿ ਸਾਡਾ ਇੱਕ ਇਤਿਹਾਸ ਸੀ, ਇੱਜ਼ਤਾਂ ਸਾਡੇ ਨਾਂ ਦੇ ਨਾਲ ਸੀ, ਅਸੀਂ ਸੰਸਾਰ ਪੱਧਰ 'ਤੇ ਜਾਣੇ ਜਾਂਦੇ ਸੀ ਆਪਣੇ ਇਸ ਕਲਚਰ ਦੇ ਲਈ, ਧੀਆਂ ਭੈਣ ਦੇ ਕਲਚਰ ਲਈ। ਅੱਜ ਅਸੀਂ ਸਭ ਤੋਂ ਵੱਧ ਸ਼ਰਮਸਾਰ ਹਾਂ ਕਿ ਜਿਵੇਂ ਸਾਡਾ ਕੋਈ ਨਾਤਾ ਹੀ ਨਹੀਂ, ਦਰਿੰਦਗੀ ਹਰ ਦਿਨ ਵੱਧ ਰਹੀ ਹੈ, ਔਰ ਇਹ 'ਤੇ ਸਾਨੂੰ ਇੰਡੀਵਿਜੁਅਲ ਲੈਵਲ 'ਤੇ ਜ਼ਿੰਮੇਵਾਰੀ ਚੱਕਣੀ ਪਏਗੀ। ਪ੍ਰਾਈਵੇਟ ਸਕੂਲ ਦੀ ਤੁਸੀਂ ਗੱਲ ਕਰਦੇ ਹੋ, ਕਾਫੀ ਹੱਦ ਤੱਕ ਪ੍ਰਾਈਵੇਟ ਸਕੂਲ ਰਾਧਰ ਇਹਦੇ ਲਈ ਕੰਮ ਵੀ ਕਰ ਰਿਹਾ, ਮੈਂ ਕਹਾਂਗੀ ਇੰਨਾ ਨਹੀਂ ਹੈ, ਥੱਲਵੇਂ ਪੱਧਰ 'ਤੇ ਤੁਸੀਂ ਵੇਖੋ ਜਦੋਂ ਉੱਥੇ ਹਾਲਾਤ ਜੋ ਹੋ ਰਹੇ ਨੇ, ਘਰ ਘਰ ਵਿੱਚ ਬਲਾਤਕਾਰ ਹੋ ਰਹੇ ਨੇ, ਸਾਡੇ ਕੋਲੇ ਮਾਈਗ੍ਰੇਟਰੀ ਕਲਚਰ, ਉਹੀ ਮੈਂ ਕਹਿਣ ਲੱਗੀ ਸੀ ਜਿੰਦਰ ਜੀ, ਇਹ ਤੁਸੀਂ ਪਲੇਸ ਕਰਾ ਕੇ ਬੱਚਿਆਂ ਲਈ ਕਰ ਲਿਆ, ਬੱਚਿਆਂ ਲਈ ਕਰ ਰਹੇ, ਲੇਕਿਨ ਜਿਹੜੇ ਬਲਾਤਕਾਰ ਕਰ ਰਹੇ ਹਨ ਸਾਨੂੰ ਸਾਰੀ ਸੋਸਾਇਟੀ ਨੂੰ ਇੰਟਰ ਲੈਣਾ ਪਏਗਾ, ਲੈਣਾ ਪਏਗਾ। ਆਈ ਸੈਕਿੰਡ ਯੂਅਰ ਵੌਇਸ, ਇਹੀ ਮੈਂ ਤੁਹਾਨੂੰ ਕਹਿਣਾ ਚਾਹ ਰਿਹਾ, ਜਿਹੜਾ ਜਲੰਧਰ ਵਾਲਾ ਇਨਸੀਡੈਂਟ ਹੋਇਆ ਉਹ ਮਾਈਗ੍ਰੈਂਟ ਸੀਗੇ, ਇੱਕੋ ਹੀ ਲੈਂਡਲੋਰਡ ਦੇ ਕੋਲ ਦੋਨੋਂ ਕੰਮ ਕਰ ਰਹੇ ਸੀਗੇ, ਪਰ ਮੈਂ ਇਹ ਵੀ ਕਹਾਂਗੀ ਕਿ ਆਹ ਪਾਰਟੀਆਂ ਤੋਂ ਉੱਪਰ ਉੱਠ ਕੇ ਨਾ ਇਸ ਗੱਲ ਨੂੰ ਇਹ ਮੈਡਮ ਮੈਂ ਇੱਕ ਸੱਤ ਹਫ਼ਤੇ 7 ਮਹੀਨੇ ਦੇ ਬੱਚੇ ਦਾ ਬਾਪ ਹੈ ਜੀ, ਮੈਂ ਆਈ ਐਮ ਇਕੁਅਲੀ ਵਰਿਡ, ਮੇਰੀ ਇੱਕ 7 ਮਹੀਨਿਆਂ ਦੀ ਬੱਚੀ ਹੈ ਜੀ, ਆਈ ਐਮ ਇਕੁਅਲੀ ਵਰਿਡ। ਜਦੋਂ ਮੈਨੂੰ ਕੱਲ੍ਹ ਦਾ ਇੰਸੀਡੈਂਟ ਪਤਾ ਲੱਗਿਆ, ਉਸੇ ਵੇਲੇ ਮੈਂ DSP ਧੂਰੀ ਨਾਲ ਗੱਲ ਕੀਤੀ, ਔਰ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਵੀ 10 ਵਜੇ ਰਿਪੋਰਟ ਹੋਈ ਹੈ, 11 ਵਜੇ ਅਕਿਊਜ਼ ਨੂੰ ਫੜ ਲਿਆ ਗਿਆ ਆ। ਅਤੇ ਅੱਜ ਉਹਨਾਂ ਨੇ ਮੈਨੂੰ ਦੱਸਿਆ, ਜਦੋਂ ਮੈਂ ਅਪਡੇਟ ਲਈ ਹੈ, ਤਾਂ ਉਹਨਾਂ ਨੇ ਕਿਹਾ ਵੀ ਸਕੂਲ ਮੈਨੇਜਮੈਂਟ ਨੂੰ ਵੀ ਅਰੈਸਟ ਕਰ ਲਿਆ ਗਿਆ ਹੈ। ਸੋ ਜਿਹੜੀ ਜਲੰਧਰ ਵਾਲੇ ਬੱਚੀ ਦੀ ਗੱਲ ਹੈ, ਉਹ ਤਾਂ ਜੀ ਉਹਨਾਂ ਦਾ ਨੋਨ ਸੀਗਾ, ਉਹ ਰਾਤ ਨੂੰ ਆ ਕੇ ਉਠਾ ਕੇ ਲੈ ਗਿਆ ਜੀ, ਉਹਦੇ ਵਿੱਚ ਸਰਕਾਰ ਦੱਸੋ ਹੁਣ ਸਰਕਾਰ ਦੇ ਕੋਲ ਜਦੋਂ ਰਿਪੋਰਟ ਹੋਈ ਤੇ ਸਰਕਾਰ ਨੂੰ ਲੱਭ ਰਹੀ ਹੈ, ਉਹ ਬਹਿਰਾਈਚ ਦਾ ਬੰਦਾ ਸੀਗਾ ਜੀ, ਉਹਦੇ ਲੁੱਕ ਆਊਟ ਉਹਦੇ ਉਹਨੂੰ ਲੱਭ ਰਹੇ ਹੋਰ ਬ੍ਰੇਕ ਲੈ, ਛੋਟਾ ਹੋਰ ਬ੍ਰੇਕ ਲੈਣਾ, ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ। ਸਮਾਜ ਨੂੰ ਵੀ ਜਾਗਰੂਕ ਹੋਣਾ ਪਵੇਗਾ, ਸਮਾਜ ਨੂੰ ਵੀ ਸਮਝਣਾ ਪਵੇਗਾ ਕਿ ਅਸੀਂ ਧੀਆਂ ਦੀ ਇੱਜ਼ਤ ਕਰਨੀ ਕਿਵੇਂ ਹੈਗੀ, ਬੱਚਿਆਂ ਨੂੰ ਬਚਾਉਣਾ ਕਿਵੇਂ ਹੈਗਾ, ਇੱਕ ਦੂਜੇ ਨੂੰ ਦੱਸਣਾ ਪਵੇਗਾ ਸਾਨੂੰ, ਕਿਉਂਕਿ ਸਵਾਲ ਇਹ ਹੈਗਾ ਜਦੋਂ ਅਸੀਂ ਸਿੱਖਿਅਕ ਨਹੀਂ ਹੋਵਾਂਗੇ, ਸਿੱਖਿਆ ਉਹ ਨਹੀਂ ਹੈਗਾ ਤੁਸੀਂ ਡਿਗਰੀ ਹਾਸਲ ਕਰ ਲਈ, ਸਿੱਖਿਆ ਉਹ ਹੈਗੀ ਹੈ ਅਸੀਂ ਸਮਾਜ ਵਿੱਚ ਵਿਚਰਨਾ ਕਿਵੇਂ ਹੈਗਾ, ਜਦੋਂ ਅਸੀਂ ਵਿਚਰਨਾ ਨਹੀਂ ਸਿੱਖਦੇ ਫਿਰ ਇਹੋ ਜਿਹੀਆਂ ਘਟਨਾਵਾਂ ਸਾਡੇ ਸਾਹਮਣੇ ਆਉਣਗੀਆਂ, ਫਿਰ ਅਸੀਂ ਸ਼ਰਮਸਾਰ ਹੋਵਾਂਗੇ, ਫਿਰ ਅਸੀਂ ਡਿਬੇਟ ਕਰਾਂਗੇ, ਜਿਵੇਂ ਪੈਮ ਰਾਜਪੂਤ ਹੋਰਾਂ ਨੇ ਕਿਹਾ ਕਿ ਅਸੀਂ ਉਸ ਦਿਨ ਹੀ ਇਹਨਾਂ ਮੁੱਦਿਆਂ 'ਤੇ ਗੱਲ ਕਰਦੇ ਹਾਂ ਜਿਹੜੇ ਜਦੋਂ ਇਹ ਮੁੱਦੇ ਹੁੰਦੇ ਆ, ਇਸ ਤੋਂ ਇਲਾਵਾ ਅੱਗੇ ਪਿੱਛੇ ਅਸੀਂ ਗੱਲ ਨਹੀਂ ਕਰਦੇ, ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਕਿ ਇਹਨਾਂ ਮੁੱਦਿਆਂ ਦਾ ਜ਼ਿਕਰ ਹੁੰਦਾ ਰਹੇ, ਪਰ ਸਵਾਲ ਇਹ ਹੈਗਾ ਸਾਰਿਆਂ ਨੂੰ ਜ਼ਿਕਰ ਕਰਨਾ ਪਵੇਗਾ, ਸਾਰਿਆਂ ਨੂੰ ਸਿਰ ਨਾਲ ਸਿਰ ਜੋੜਨਾ ਪਵੇਗਾ, ਤਾਂ ਹੀ ਮਸਲੇ ਹੱਲ ਹੋਣਗੇ। ਪੰਜਾਬ 'ਚ ਵਿਗੜਦੀ ਕਾਨੂੰਨ ਵਿਵਸਥਾ, ਇਹਦੇ ਲਈ ਜ਼ਿੰਮੇਵਾਰ ਕੌਣ ਹੈਗਾ, ਸਵਾਲ ਇਕੱਲੀ ਸਰਕਾਰ 'ਤੇ ਨਹੀਂ, ਸਵਾਲ ਸਮਾਜ 'ਤੇ ਵੀ ਹੈਗਾ, ਜੇ ਸਵਾਲ ਸਮਾਜ 'ਤੇ ਹੈਗਾ ਤਾਂ ਸਵਾਲ ਪੁਲਿਸ 'ਤੇ ਵੀ ਹੈਗਾ, ਜਿਹੜੀ ਸਾਡੀ ਰੱਖਿਆ ਦੇ ਦਾਅਵੇ ਕਰਦੀ, ਸੁਰੱਖਿਆ ਦਾਅਵੇ ਕਰਦੇ, ਬਹੁਤ ਸਾਰੇ ਸਵਾਲ ਹੈਗੇ, ਸਾਰੇ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਬ੍ਰੇਕ ਤੋਂ ਬਾਅਦ ਫਿਰ ਵਾਪਸ ਆ ਰਹੇ ਹਾਂ। ਸੂਬੇ 'ਚ ਕਾਨੂੰਨ ਵਿਵਸਥਾ ਵਿਗੜਨ ਦੇ ਮਾਮਲੇ 'ਚ ਇਜ਼ਾਫਾ ਕਿਉਂ ਹੋ ਰਿਹਾ, ਅਸੀਂ ਸਵਾਲ ਇਹ ਪੁੱਛ ਰਹੇ ਹਾਂ। ਛਿੱਬੜ ਸਾਹਿਬ, ਇਸ ਸਵਾਲ ਦਾ ਕੋਈ ਜਵਾਬ ਹੈਗਾ ਕਿ ਸੂਬੇ 'ਚ ਕਾਨੂੰਨ ਵਿਵਸਥਾ ਵਿਗੜਨ ਦੇ ਮਾਮਲੇ 'ਚ ਇਜ਼ਾਫਾ ਕਿਉਂ ਹੋ ਰਿਹਾ, ਕਿਉਂਕਿ ਹਰ ਵਾਰ ਜਦੋਂ ਕਾਨੂੰਨ ਵਿਵਸਥਾ ਵਿਗੜਨ ਦਾ ਮੁੱਦਾ ਆਉਂਦਾ ਤਾਂ ਸਵਾਲ ਇਹ ਚੁੱਕਿਆ ਜਾਂਦਾ ਹੈ ਕਿ ਬੇਰੁਜ਼ਗਾਰ ਜਵਾਨੀ, ਨਸ਼ੇ 'ਚ ਗਲਤਾਨ ਜਵਾਨੀ, ਇਸ ਕਰਕੇ ਕਾਨੂੰਨ ਵਿਵਸਥਾ ਵਿਗੜਦੀ ਪਏਗੀ। ਛਿੱਬੜ ਸਾਹਿਬ, ਇਸ ਨਾਲ ਇਤਫਾਕ ਰੱਖਦੇ ਹੋ ਤੁਸੀਂ? ਦੇਖੋ, ਦੋ ਗੱਲਾਂ ਜੀ। ਇੱਕ ਤਾਂ ਗੱਲ ਇਹ ਹੈ ਵੀ ਜਿਹੜਾ ਅਸੀਂ ਅੱਜ ਸਾਡਾ ਅੱਜ ਦਾ ਸਮਾਜ ਹੈ ਨਾ, ਜਿਹੜਾ ਸਾਡੀ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨਾ, ਉਹ ਖਤਮ ਹੋ ਗਈਆਂ ਅੱਜ। ਤਾਂ ਤੁਸੀਂ ਜਦੋਂ ਪੁਰਾਣੀ 20 ਸਾਲ ਪਹਿਲਾਂ ਦੀ ਗੱਲ ਕਰੀਏ, 25 ਸਾਲ ਪਹਿਲਾਂ ਦੀ ਗੱਲ ਕਰੀਏ, ਜਦੋਂ ਅਸੀਂ ਪੜ੍ਹਦੇ ਸੀਗੇ ਉਹਨਾਂ ਦਿਨਾਂ ਦੇ ਵਿੱਚ, ਅਸੀਂ ਜਦੋਂ ਨਾਨਕਿਆਂ ਦੇ ਪਿੰਡ ਜਾਣਾ, ਮਤਲਬ ਦੇਖਣਾ ਪੂਰਾ ਪਿੰਡ ਦੇ ਉਹਨਾਂ ਦੇ ਬੱਚੇ ਇਕੱਠੇ ਹੋਣੇ, ਖੇਡਣਾ, ਨਾਨੀ ਨੇ ਬਾਤਾਂ ਸੁਣਾਉਣੀਆਂ, ਅਸੀਂ ਮਤਲਬ ਸਾਰੇ ਜਿਹੜੇ ਪਿੰਡ ਆ, ਜਿਹੜਾ ਇੱਕ ਕੁੜੀ ਨੂੰ ਇੱਕ ਮਤਲਬ ਸਾਰਾ ਪਿੰਡ ਉਹਨੂੰ ਆਪਣੀ ਭੈਣ ਸਮਝਦਾ ਸੀਗਾ। ਮਤਲਬ ਜਦੋਂ ਕੁੜੀ ਲੰਘਦੀ ਸੀਗੀ, ਮੁੰਡੇ ਲੁੱਕ ਜਾਂਦੇ ਸੀਗੇ ਵੀ ਕਿਤੇ ਘਰ ਜਾ ਕੇ ਸ਼ਿਕਾਇਤ ਨਾ ਲਾ ਜਾਏ ਵੀ ਤੁਹਾਡਾ ਮੁੰਡਾ ਮਤਲਬ ਰਸਤੇ ਦੇ ਵਿੱਚ ਕਿਤੇ ਖੜਾ ਸੀਗਾ। ਮਤਲਬ ਮੁੰਡੇ ਆ ਜਿਹੜੇ, ਉਹ ਕੁੜੀਆਂ ਤੋਂ ਜਾਂ ਉਹਨਾਂ ਪਿੰਡ ਦੀ ਕੁੜੀ ਨੂੰ ਦੇਖ ਕੇ ਡਰਦੇ ਸੀਗੇ, ਉਹਨੂੰ ਆਪਣੀ ਭੈਣ ਸਮਝਦਾ ਸੀਗਾ। ਪਰ ਅੱਜ ਜਿਹੜੇ ਹਾਲਾਤ ਆ, ਅੱਜ ਤੁਸੀਂ
ਸਾਡੇ ਰਾਜ ਦਾ ਇਹ ਹਿੱਸਾ ਹੈ। ਜਦੋਂ ਤੱਕ ਹਰੇਕ ਵਿਅਕਤੀ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ ਉਦੋਂ ਤੱਕ ਇਹਨਾਂ ਸਮੱਸਿਆ ਦਾ ਹੱਲ ਨਹੀਂ, ਕਿਉਂਕਿ ਆਮ ਤੌਰ 'ਤੇ ਦੇਖਿਆ ਜਾਂਦਾ ਜਦੋਂ ਵੀ ਕੋਈ ਐਕਸੀਡੈਂਟ ਵੀ ਹੋ ਜਾਂਦਾ, ਕੋਈ ਘਟਨਾ ਵਾਪਰਦੀ ਆ, ਦੇਖਦੇ ਆ ਅੱਖਾਂ ਮਿਚਦੇ ਆ, ਅੱਗੇ ਲੰਘ ਜਾਂਦੇ ਆ, ਪੁਲਿਸ ਨੂੰ ਫੋਨ ਕਰਨਾ ਤੱਕ ਜ਼ਰੂਰਤ ਨਹੀਂ ਸਮਝਦੇ, ਜਾਂ ਕਿਸੇ 'ਚ ਕੋਈ ਜ਼ਖਮੀ ਪਿਆ ਉਹਨੂੰ ਚੱਕ ਕੇ ਹਸਪਤਾਲ ਨਹੀਂ ਪਹੁੰਚਾਉਂਦੇ ਹੈਗੇ। ਜੇ ਉਹਨਾਂ ਨੂੰ ਚਾਹੀਦਾ ਹਰੇਕ ਵਿਅਕਤੀ ਨੂੰ ਵੀ ਜਦੋਂ ਤੁਸੀਂ ਇਹ ਸਮਾਜਿਕ ਜਿਹੜਾ ਇਸੇ ਤਰ੍ਹਾਂ ਸੁਧਰਦਾ ਜਾਊਗਾ ਜਾਂ ਲੋਕਾਂ ਦੇ ਵਿੱਚ ਏਕਾ ਹੁੰਦਾ ਜਾਊਗਾ, ਜਦੋਂ ਹਰ ਵਿਅਕਤੀ ਜਿਹੜਾ ਆਪਣੀ ਜਿਹੜੀ ਜ਼ਿੰਮੇਵਾਰੀ ਸਮਝੂਗਾ, ਜਦੋਂ ਆਪਣੀ ਹਰੇਕ ਵਿਅਕਤੀ ਜ਼ਿੰਮੇਵਾਰੀ ਸਮਝਣ ਲੱਗ ਜਾਊਗਾ, ਤਾਂ ਕਿਤੇ ਨਾ ਕਿਤੇ ਜਾ ਕੇ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹਦੇ ਪਰ ਵੀ ਦਬਾਅ ਪੈਣਾ ਸ਼ੁਰੂ ਹੋ ਜਾਊਗਾ, ਕਿਉਂਕਿ ਪੁਲਿਸ ਪਰ ਦਬਾਅ ਨਹੀਂ ਪੈ ਰਿਹਾ, ਪ੍ਰੈਸ਼ਰ ਨਹੀਂ ਪੈ ਰਿਹਾ। ਜਦੋਂ ਤੱਕ ਪੁਲਿਸ ਪਰ ਪ੍ਰੈਸ਼ਰ ਨਹੀਂ ਪੈਂਦਾ, ਪੁਲਿਸ ਪਰ ਪ੍ਰੈਸ਼ਰ ਪਊਗਾ, ਸਰਕਾਰਾਂ ਪਰ ਵੀ ਪ੍ਰੈਸ਼ਰ ਪਊਗਾ। ਇਸ ਕਰਕੇ ਸਿਸਟਮ ਨੇ ਉਦੋਂ ਸੁਧਰਨਾ ਜਦੋਂ ਲੋਕ ਜਾਗਣਗੇ, ਲੋਕ ਜਾਗਣਗੇ। ਸੰਗੇੜਾ ਸਾਹਿਬ, ਇਹਨਾਂ ਨਾਨਕਿਆਂ ਦੀ ਗੱਲ ਕੀਤੀ ਹੈਗੀ ਆ, ਇਹ ਮੁੰਡਾ ਵੀ ਫਰੀਦਕੋਟ ਜਿਹੜਾ ਆਇਆ ਸੀਗਾ ਨਾਨਕਿਆਂ ਕੋਲ ਆਇਆ ਸੀਗਾ, ਨਾਨਾ ਹੁਣ ਵਾਰ ਵਾਰ ਕਹੀ ਜਾਂਦਾ ਹੈਗਾ ਮੈਂ ਇਹਦੀ ਧੀ ਨੂੰ ਜਵਾਬ ਕੀ ਦੇਵਾਂ। ਸੰਗੇੜਾ ਸਾਹਿਬ, ਦੇਖੋ ਹਾਲਾਤ ਹੀ ਇੱਦਾਂ ਦੇ ਬਣ ਗਏ ਆ, ਜੋ ਸ਼ਿਬਲ ਸਾਹਿਬ ਨੇ ਗੱਲ ਕੀਤੀ ਆ, ਮੈਂ ਆਪਣਾ ਬਚਪਨ ਯਾਦ ਕਰ ਰਿਹਾ ਸੀਗਾ। ਮੈਂ ਜਦੋਂ ਨਾਨਕੀ ਜਾਂਦਾ ਸੀ ਅਤੇ ਨਾਨੀ ਜੀ ਨੇ ਨਾਲੇ ਦੁੱਧ ਪਿਲਾਉਣਾ ਅਤੇ ਦੁੱਧ ਗਲਾਸ ਰੱਖਣਾ ਅਤੇ ਘਿਓ ਦਾ ਉਦੋਂ ਬੜਾ ਰਿਵਾਜ਼ ਹੁੰਦਾ ਸੀ, ਘਿਓ ਗਰਮ ਕਰਕੇ ਸਾਹਮਣੇ ਗਲਾਸ 'ਚ ਪਾਉਣਾ ਅਤੇ ਨਾਲ ਕਹਿਣਾ ਕਾਕਾ ਪਹਿਲਾਂ ਪੀਏ ਨੂੰ, ਫਿਰ ਉਹਨਾਂ ਨੇ ਪਿਲਾ ਕੇ ਜਾਣਾ। ਮਤਲਬ ਉਹ ਗੱਲਾਂ ਤਾਂ ਬਹੁਤ ਪਿੱਛੇ ਰਹਿ ਗਈਆਂ, ਨੈਤਿਕਤਾ ਬਹੁਤ ਪਿੱਛੇ ਰਹਿ ਗਈ ਆ, ਨਸ਼ੇ ਕਾਰਨ ਵੀ ਇਹ ਕ੍ਰਾਈਮ ਹੋ ਰਹੇ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ, ਜੇ ਇਸ ਗੱਲ ਤੋਂ ਮਾਂਗਟ ਸਾਹਿਬ ਨੂੰ ਗੁੱਸਾ ਲੱਗਦਾ ਆ, ਇਹ ਪੁਲਿਸ ਤੁਹਾਡੇ ਘਰ ਦੀ ਨਹੀਂ ਹੈ ਮਾਂਗਟ ਸਾਹਿਬ, ਨਹੀਂ ਪੁਲਿਸ ਜਿਹੜੀ ਆ ਸਰਕਾਰ ਦਾ ਹਿੱਸਾ ਆ। ਜਿਹੜੀ ਗੱਲ ਸ਼ਿਬੜ ਸਾਹਿਬ ਨੇ ਕਹੀ ਆ ਉਹਦੇ ਨਾਲ ਉਹ ਜਿਹੜਾ ਮਾਫੀਆ ਬਣ ਗਿਆ ਨਾ ਅਫਸਰਾਂ ਦਾ, ਮੈਂ ਨਹੀਂ ਕਹਿੰਦਾ ਪੁਲਿਸ ਵਾਲੇ ਸਾਰੇ ਅਫਸਰ ਮਾੜੇ ਆ, ਬਹੁਤ ਚੰਗੇ ਚੰਗੇ ਵਧੀਆ ਵਧੀਆ IPS ਆਫੀਸਰ ਬੈਠੇ ਆ, ਹੇਠਲੇ ਆਫੀਸਰ ਵੀ ਬੈਠੇ ਆ, ਪਰ ਉਹਨਾਂ ਦੀ ਉਨੀ ਚੜ੍ਹਤ ਨਹੀਂ ਹੁੰਦੀ, ਉਹਨਾਂ ਨੂੰ ਉਨੀਆਂ ਥਾਵਾਂ 'ਤੇ ਨਹੀਂ ਲਾਇਆ ਜਾਂਦਾ। ਜਿਹੜਾ ਬੰਦਾ ਇਸ ਕੋਲੈਬੋਰੇਸ਼ਨ 'ਚ ਸ਼ਾਮਿਲ ਹੁੰਦਾ ਉਹਨੂੰ ਜ਼ਿਆਦਾ ਤਰੱਕੀਆਂ ਮਿਲਦੀਆਂ ਆ, ਜਿਸ ਤਰ੍ਹਾਂ ਹੁਣ ਹੀ ਇਸ ਮੰਚ 'ਤੇ ਉਦਾਹਰਣ ਦਿੱਤੀ ਗਈ ਆ, ਉਹ ਜ਼ਿਆਦਾ ਅੱਗੇ ਆਉਂਦੇ ਆ। ਮੈਂ ਇੱਕ ਇਹ ਗੱਲ ਕਹਿਣੀ ਚਾਹੂੰਗਾ, ਨਸ਼ੇ ਕਰਕੇ ਵੀ ਹੁੰਦੇ ਆ, ਇਹ ਲਿੰਗ ਕਰਕੇ ਵੀ ਹੁੰਦੇ ਆ, ਇਸਤਰੀ ਨਾਲ ਬੱਚੀਆਂ ਨਾਲ ਜ਼ਿਆਦਾ ਧੱਕਾ ਹੁੰਦਾ ਆ। ਇੱਥੋਂ ਤੱਕ ਮੈਂ ਅਨਫੋਰਚੁਨੇਟਲੀ ਕਹੂੰਗਾ, ਇਹੋ ਜਿਹੀਆਂ ਘਟਨਾਵਾਂ ਦਾ ਮੈਨੂੰ ਪਤਾ ਆ ਕਿ ਭਰਾ ਭੈਣ ਦੇ ਪੈਸੇ ਮਾਰ ਕੇ ਬੈਠਾ, ਜਦਕਿ ਜਾਗੀਰਦਾਰ ਭਰਾ ਆ, ਭਰਾ ਭੈਣ ਦੀ ਥੋੜ੍ਹੀ ਬਹੁਤ ਜ਼ਮੀਨ ਵੀ ਦੱਬ ਗਿਆ ਭਾਵੇਂ ਜਾਗੀਰਦਾਰ ਭਰਾ ਆ, ਇੱਕ ਭਰਾ ਜਿਹੜਾ ਆ ਆਪਣੀ ਭੂਆ ਦੀ ਜ਼ਮੀਨ ਵੀ ਦੱਬ ਗਿਆ, ਕਿ ਬਾਵਜੂਦ ਇਸ ਗੱਲ ਦੇ ਵੀ ਉਹ ਜਾਗੀਰਦਾਰ ਹੈ ਕਿਉਂਕਿ ਪੋਲੀਟੀਕਲ ਸਪੋਰਟ ਹੈਗੀ ਉਹਨੂੰ, ਭਰਾ ਆਪਣੀ ਭੂਆ ਦੇ ਬੇਟੇ ਦੀ ਜ਼ਮੀਨ ਵੀ ਆਪਣੇ ਕਜ਼ਨ ਦੀ ਦੱਬ ਗਿਆ। ਇਸ ਤਰ੍ਹਾਂ ਦੀਆਂ ਸਮਾਜਿਕ ਐਗਜ਼ਾਮਪਲਾਂ ਇੱਥੇ ਪੰਜਾਬ ਦੇ ਵਿੱਚ ਹੀ, ਇਹ ਪੰਜਾਬ ਜੰਗਲ ਰਾਜ ਬਣ ਰਿਹਾ ਆ ਸਿਰਫ ਸਿਆਸੀ ਲੋਕਾਂ ਦਾ ਜਿਹੜੀ ਕੋਲੈਬੋਰੇਸ਼ਨ ਹੋ ਗਈ ਆ IAS IPS ਅਫਸਰਾਂ ਦੇ ਨਾਲ। ਇਹ ਜਿਹੜੀ ਆ ਇਹ ਇੱਦਾਂ ਹੀ ਨਹੀਂ ਹਟਣੀ, ਇਹ ਤਾਂ ਹਟੂਗੀ ਜੇ ਲੋਕ ਤਬਦੀਲੀ ਵੱਲ ਨੂੰ ਵਧਣਗੇ, ਸੰਘਰਸ਼ ਚੱਲਣਗੇ, ਤਾਂ ਇਹ ਗੱਲ ਹਟੇਗੀ। ਇਹਦਾ ਕਾਰਨ ਇਹੀ ਆ ਕਿਉਂਕਿ ਪੁਲਿਸ ਕਾਰਵਾਈ ਨਹੀਂ ਕਰਦੀ। ਜਿਹੜੀ ਗੱਲ ਸਰਫਸ 'ਤੇ ਆ ਜਾਵੇ ਉਹਦੇ ਵਿੱਚ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਵੇ ਨਾ, ਲੈ ਕੋਈ ਵੀ ਥਾਣੇ 'ਚ ਐਪਲੀਕੇਸ਼ਨ ਦੇ ਲਓ, ਦੂਜੇ ਪਾਸੇ ਸਿਆਸੀ ਬੈਕਗ੍ਰਾਉਂਡ ਆ, ਤੁਹਾਡੀ ਕਬਜ਼ੇ ਵਾਲੀ ਚੀਜ਼ ਦੂਜਾ ਬੰਦਾ ਛੱਡਦਾ ਹੀ ਨਹੀਂ, ਭਾਵੇਂ ਕੋਈ ਕਾਗਜ਼ ਪੱਤਰ ਨਾ ਹੋਵੇ। ਮੈਂ ਸਿਰਫ ਦੋ ਲਫ਼ਜ਼ ਹੁਣ ਕਹਿਣੇ ਆ, ਲੈਂਡ ਮਾਫੀਆ, ਡਰੱਗ ਮਾਫੀਆ ਅਤੇ ਹੁਣ ਟ੍ਰੈਫਿਕਿੰਗ ਮਾਫੀਆ, ਇਹ ਪੂਰੀ ਤਰ੍ਹਾਂ ਅੱਗੇ ਵੱਧ ਰਿਹਾ ਔਰ ਇਹਨੂੰ ਪੂਰੀ ਤਰ੍ਹਾਂ ਪੁਲਿਸ ਦੀ ਸਪੋਰਟ ਹੈ ਔਰ ਇਹ ਪ੍ਰੋਗਰਾਮ ਉਦੋਂ ਹੀ ਸਫਲ ਹੋਣਾ ਜਦੋਂ ਕਮਿਊਨਿਟੀ ਪੁਲਿਸਿੰਗ ਟੌਪ ਲੈਵਲ ਤੋਂ ਹਰ ਇੱਕ ਦੀ ਜ਼ਿੰਮੇਵਾਰੀ ਤੈਅ ਹੋ ਕੇ ਸਰਕਾਰੀ ਪੱਧਰ 'ਤੇ ਤੈਅ ਹੋਏਗੀ, ਚਾਹੇ ਉਹ ਸੋਸ਼ਲ ਰਿਸਪੋਂਸਿਬਿਲਟੀ ਹੈ ਚਾਹੇ ਉਹ ਐਡਮਿਨਿਸਟ੍ਰੇਟਿਵ ਰਿਸਪੋਂਸਿਬਿਲਟੀ ਹੈ, ਔਰ ਅਸੀਂ ਉਹ ਬਿਊਰੋਕਰੈਟਸ ਜਿਹੜੇ ਕਿ ਸਾਰੀ ਜ਼ਿੰਦਗੀ ਐਸ਼ ਕਰਦੇ ਨੇ ਉਹ ਇੱਕ ਵਾਰੀ IAS ਬਣ ਜਾਂਦੇ ਨੇ ਅਤੇ ਉਹ ਕਹਿੰਦੇ ਨੇ ਅਸੀਂ ਸਭ ਨੂੰ ਚਲਾਉਂਦੇ ਹਾਂ ਔਰ ਉਹ ਸਭ ਦਾ ਬੇਵਕੂਫ ਬਣਾ ਰਹੇ ਨੇ। ਮੈਂ ਬਿਲਕੁਲ ਸੰਘੇੜਾ ਸਾਹਿਬ ਦੇ ਨਾਲ ਔਰ ਬਿਲਕੁਲ ਮੈਂ ਛਿੱਬੜ ਸਾਹਿਬ ਦੇ ਨਾਲ ਸਹਿਮਤ ਹਾਂ ਕਿ ਇਮਾਨਦਾਰ ਬੰਦੇ ਦਾ ਚਾਹੇ ਉਹ ਆਫਿਸਰ ਹੈ ਚਾਹੇ ਉਹ ਬਿਊਰੋਕਰੈਟ ਹੈ ਉਹਦਾ ਕਿਤੇ ਥਾਂ ਹੀ ਨਹੀਂ ਹੈਗਾ, ਕਿਉਂਕਿ ਇਹ ਜਿਹੜਾ ਕਿ ਨਾ ਚੋਰ ਅਤੇ ਕੁੱਤੀ ਰਲੇ ਵਾਲਾ ਹਿਸਾਬ ਹੋ ਗਿਆ ਔਰ ਇਹਨੇ ਸਟੇਟ ਦਾ ਸੱਤਿਆਨਾਸ਼ ਕਰਕੇ ਰੱਖ ਦਿੱਤਾ ਔਰ ਇਹ ਇੱਕ ਕਾਲਾ ਧੱਬਾ ਹੈ ਉਹ ਸਭ ਤੋਂ ਪ੍ਰੋਸਪੈਰਸ ਸਟੇਟ ਅੱਜ ਕਿੱਥੇ ਜਾ ਰਹੀ ਹੈ ਇਹਨਾਂ ਦੋ ਵਰਗਾਂ ਦੇ ਕਰਕੇ ਔਰ ਇਹਨਾਂ ਨੂੰ ਸੰਭਾਲਣਾ ਪਊਗਾ ਔਰ ਸਰਟਨਲੀ ਪੋਲੀਟੀਕਲ ਹੈਡਸ ਨੂੰ ਅੱਜ ਦੇ ਜਿਹੜੇ ਵੀ ਨੇਤਾ ਆ ਉਹਨਾਂ ਨੂੰ ਜ਼ਿੰਮੇਵਾਰੀ ਚੁੱਕਣੀ ਪਵੇਗੀ ਕਿਉਂਕਿ ਸਰਕਾਰ ਉਹਨਾਂ ਦੀ ਆ ਔਰ ਜੋ ਇਹ ਹਾਲਾਤ ਨੇ ਉਹਨਾਂ ਦੀ 100% ਜ਼ਿੰਮੇਵਾਰੀ ਬਣਦੀ ਹੈ ਔਰ ਮਾਂਗਟ ਸਾਹਿਬ ਮੈਂ ਕਹੂੰਗੀ ਇਹਨੂੰ ਤਾਂ ਸਿਰ ਚੁਕਾ ਕੇ ਮੰਨਣਾ ਚਾਹੀਦਾ ਔਰ ਬਲਕਿ ਅੱਜ ਅਹਿਦ ਕਰਨਾ ਚਾਹੀਦਾ ਵੀ ਆਓ ਦੂਜੀਆਂ ਪਾਰਟੀਆਂ ਵੀ ਤੁਹਾਡਾ ਸਾਥ ਦੇਣ ਕਿਉਂਕਿ ਸਟੇਟ ਡੁੱਬ ਰਹੀ ਹੈ ਸਟੇਟ ਮਰ ਰਹੀ ਹੈ ਔਰ ਇੱਕ ਜਵਾਨ ਪੁੱਤ ਜਦੋਂ ਜਾ ਰਿਹਾ ਹੈ ਸੰਘੇੜਾ ਸਾਹਿਬ ਨੇ ਜਿਹੜੀਆਂ ਗੱਲਾਂ ਦੱਸੀਆਂ ਪਾਸ ਦੀਆਂ ਉਹ ਸਾਡੇ ਲੋਕਾਂ ਨੇ ਖੜੇ ਕਰ ਦਿੰਦੇ ਉਹ ਨਹੀਂ ਭੁੱਲਣ ਵਾਲੀਆਂ ਉਹ ਦੁਬਾਰਾ ਦੁਹਰਾਈਆਂ ਨਾ ਜਾ ਗੱਲ ਉੱਥੇ ਆ ਰਹੀ ਹੈ। ਮੇਰਾ ਵੀ ਹੱਥ ਜੋੜ ਕੇ ਇਹੀ ਅਰਜ਼ ਹੈ ਕਿ ਇਹਨੂੰ ਆਪਾਂ ਪੋਲੀਟੀਕਲਾਈਜ਼ ਨਾ ਕਰੀਏ। ਬਾਕੀ ਸੰਘੇੜਾ ਸਾਹਿਬ ਜਿਹੜੀ ਤੁਸੀਂ ਗੱਲ ਸਿੰਘ ਲੈ ਕੇ ਆਓ ਸਭ ਦੀ ਜ਼ਿੰਮੇਵਾਰੀ ਤੈਅ ਕਰੋ, ਜੇ ਪੋਲੀਟੀਕਲ ਲੀਡਰ ਹੋ ਆਪਣੇ ਲੋਕਾਂ ਨੂੰ ਮਜਬੂਰ ਕਰੋ, ਇੱਕ ਸਲੋਗਨ ਦੇ ਕੇ ਖੜੇ ਹੋਈਏ ਸਾਡੀ ਸਟੇਟ ਹੈ ਸਾਡੇ ਬੱਚੇ ਹੈ ਸਾਡਾ ਭਵਿੱਖ ਹੈ, ਬੇੜਾ ਗਰਕ ਹੋ ਰਿਹਾ ਕੱਲ ਨੂੰ ਤੁਹਾਡੇ ਧੀ ਪੁੱਤ ਸਾਡੇ ਧੀ ਪੁੱਤ ਜਦੋਂ ਇੱਦਾਂ ਮਰਨਗੇ ਨਾ
ਉਦੋਂ ਸਾਨੂੰ ਪਤਾ ਲੱਗੂਗਾ ਕਿ ਅਸੀਂ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਨਿਭਾਈ। ਲੋਕ ਸਵਾਲ ਪੁੱਛਣਾ ਸ਼ੁਰੂ ਕਰਤਾ ਰਜਿੰਦਰ ਕੋਈ, ਲੋਕ ਸਵਾਲ ਪੁੱਛਦੇ ਆ ਇਹਨਾਂ ਆਗੂਆਂ ਦੇ, ਲੋਕ ਬੱਚੇ ਮਰਨਗੇ ਉਦੋਂ ਸਾਨੂੰ ਪਤਾ ਲੱਗੂਗਾ, ਲੋਕ ਕਹਿ ਰਹੇ ਆ। ਬਿਲਕੁਲ ਮੰਗੜ ਸਾਹਿਬ, ਦੇਖੋ ਜੀ ਮੈਂ ਸੰਗੇੜਾ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹ ਰਿਹਾ, ਸੰਗੇੜਾ ਸਾਹਿਬ ਮੈਂ ਪੁਲਿਸ ਦੀ ਸਾਈਡ ਨਹੀਂ ਲੈ ਰਿਹਾ, ਮੇਰਾ ਸਿਰਫ ਹੱਥ ਜੋੜ ਕੇ ਹੀ ਅਰਜ਼ ਹੈ, ਇਨਵੈਸਟੀਗੇਸ਼ਨ ਹੋ ਰਹੀ ਹੈ, ਜਿਹੜਾ ਵੀ ਜਿੱਧਰ ਵੀ ਸੂਈ ਘੁੰਮੇਗੀ ਉਹਦੇ 'ਤੇ ਐਕਸ਼ਨ ਲਿਆ ਜਾਏਗਾ। ਬਾਕੀ ਜਿਹੜੀਆਂ ਆਹ ਦੋ ਰੇਪ ਦੀਆਂ ਇੰਸੀਡੈਂਟ ਹੋਏ ਆ ਇਹ ਬੜੇ ਅਨਫੋਰਚੁਨੇਟ ਹੈ, ਇਹਦੇ 'ਤੇ ਵੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇਗੀ। ਸਾਡੀ ਸਰਕਾਰ ਹਰੇਕ ਕੋਸ਼ਿਸ਼ ਕਰ ਰਹੀ ਹੈ ਵੀ ਲਾਅ ਐਂਡ ਆਰਡਰ ਮੇਨਟੇਨ ਰਵੇ, ਕੰਟਰੋਲ ਦੇ ਵਿੱਚ ਰਵੇ, ਇੱਥੇ ਕ੍ਰਿਮੀਨਲ ਐਕਟੀਵਿਟੀਜ਼ ਘੱਟ ਜਾਣ, ਮਾਫੀਆ ਰਾਜ ਇੱਥੋਂ ਖਤਮ ਹੋ ਜਾਏ। ਬਾਕੀ ਮੈਂ ਤੁਹਾਡੇ ਸਾਰਿਆਂ ਨਾਲ ਸਹਿਮਤ ਹੈ ਕਿ ਹਰੇਕ ਇੰਡੀਵਿਜੁਅਲ ਨੂੰ ਆਪਣੀ ਸੋਸਾਇਟੀ ਦੇ ਵਿੱਚ ਆਪਣੀ ਆਪਣੀ ਭਾਗੇਦਾਰੀ, ਇੱਕ ਅੱਛੇ ਨਾਗਰਿਕ ਹੋਣ ਦੀ ਭਾਗੇਦਾਰੀ ਨਿਭਾਉਣੀ ਪੈਣੀ। ਔਰ ਜੇ ਅਸੀਂ ਲਿਟਰੇਟ ਹੋਵਾਂਗੇ ਤੇ ਕੋਈ ਬਿਊਰੋਕਰੇਟ ਮਾਫੀਆ ਲਈ ਪੰਜਾਬ ਸਟੇਟ ਇੱਕ ਸੌਫਟ ਟਾਰਗੇਟ ਹੈ, ਨੂੰ ਲੱਗਦਾ ਕਿ ਇੱਥੇ ਸਭ ਤੋਂ ਵੱਧ ਸਾਡਾ ਸਕੋਪ ਹੈ। ਮੈਡਮ ਉਹ ਹਰ ਮਾਫੀਆ ਦਾ ਸਕੋਪ ਹੈ, ਤੁਹਾਡੀ ਸਰਕਾਰ ਜੋ 10 ਸਾਲ ਚੱਲੀ ਸੀ, ਲਾਸਟ ਮਿੰਟ ਮੈਨੂੰ ਪਤਾ ਤੁਹਾਡੇ ਆ ਗਏ ਨੇ, ਤੁਹਾਡੀ 10 ਸਾਲ ਸਰਕਾਰ ਚੱਲੀ ਉਦੋਂ ਹੀ ਸੀਗਾ, ਹੁਣ ਨਹੀਂਗਾ ਜੀ। ਰਾਜਪੂਤ ਜੀ ਲਾਸਟ ਮਿੰਟ ਸਾਡੀ ਪੁਲਿਸ ਨੇ ਗੋਲੀਆਂ ਉਹਨਾਂ ਨੂੰ ਮਾਰਤੀ, ਜਿਹੜੀ ਗੱਲ ਹਰਜਿੰਦਰ ਕੌਰ ਹੋਰਾਂ ਨੇ ਕਹੀ ਹੈ ਕਿ ਪੰਜਾਬ ਇਸ ਮਾਮਲੇ ਵਿੱਚ ਸੌਫਟ ਟਾਰਗੇਟ ਹੈ। ਦੇਖੋ ਜੀ ਮੈਂ ਕਹਿਣਾ ਚਾਹਨੀ ਵੀ ਤੁਹਾਨੂੰ ਅੱਗੇ ਵੀ ਕਿਹਾ ਸੀ ਵੀ ਤੁਸੀਂ ਇਸ ਇਸ਼ੂ ਤੇ ਪੋਲੀਟੀਸ਼ੀਅਨ ਨੂੰ ਬੁਲਾ ਲੈਣਾ, ਕੋਈ ਵੀ ਸੁੱਚਾ ਨਹੀਂ ਹੈ, ਨਾ ਹੁਣ ਕੋਈ ਤੇ ਨਾ 5 ਸਾਲ ਕੋਈ ਪਹਿਲੇ ਸੀ ਤੇ ਨਾ ਕੋਈ 10 ਸਾਲ ਪਹਿਲੇ ਸੀ। ਮੈਂ ਇੱਕ ਇੰਡੀਪੈਂਡੈਂਟ ਜਵਾਬ ਦੇਣਾ ਚਾਹੁੰਦੀ ਹਾਂ, ਸੋ ਮੈਂ ਇਸ ਇਸ਼ੂ ਤੇ ਬਿਲਕੁਲ ਨਹੀਂ ਕਹਿਣਾ ਚਾਹੁੰਦੀ, ਪਰ ਫਿਰ ਵੀ ਇੱਕ ਨਾਗਰਿਕ ਹੋਣ ਦੇ ਨਾਤੇ ਜਿਹੜੀ ਨੈਤਿਕਤਾ ਅਤੇ ਬਾਕੀ ਗੱਲਾਂ ਉੱਠੀਆਂ, ਮੈਂ 2-3 ਚੀਜ਼ਾਂ ਕਹਿਣਾ ਚਾਹੁੰਦੀ ਹਾਂ ਕਿ ਪੋਲੀਟੀਕਲ ਇੱਕ ਪਾਸੇ ਹੈ, ਉਹ ਇੱਕ ਪਾਸੇ ਸਾਡਾ ਸਿਸਟਮ ਹਾਲੇ ਵੀ ਕਹਿਣ ਦੇ ਬਾਵਜੂਦ ਵੀ ਫਾਸਟ ਟਰੈਕ ਕੋਰਸ ਲੈ ਆਓ, ਫਲਾਣਾ ਲੈ ਆਓ, ਉਹ ਇੱਕ ਹੁਣ ਕੇਸ ਹੁੰਦਾ ਉਹ 20 ਸਾਲ ਬਾਅਦ ਜਾ ਕਰਕੇ ਕਿਤੇ ਉਦੋਂ ਵੀ ਹੁੰਦਾ, ਫਿਰ ਅਖੀਰ 'ਤੇ ਜਾ ਕੇ ਕੁਇਟ ਹੋ ਜਾਂਦਾ, ਰਾਈਟ? ਉਹ ਸਿਸਟਮ ਨੂੰ ਵੀ ਸਾਨੂੰ ਦੇਖਣ ਦੀ ਜ਼ਰੂਰਤ ਹੈ। ਔਰ ਦੂਸਰਾ, ਸਾਨੂੰ ਕਲਚਰਲੀ ਜਿਹੜਾ ਪੰਜਾਬ ਇੰਨਾ ਰਿਚ ਸੀ, ਜਿਹੜਾ ਅਸੀਂ ਨੀਚੇ ਜਾ ਰਹੇ ਹਾਂ, ਹਾਲੇ ਤੱਕ ਵੀ ਕਹਿਣ ਦੇ ਬਾਅਦ ਵੀ ਵਲਗਰ ਸੌਂਗਸ ਇੰਨੇ ਪ੍ਰੋਡਿਊਸ ਕੀਤੇ ਗਏ ਹੈ, ਉਹ ਕਿੱਥੇ ਤੁਹਾਡੀ ਨੈਤਿਕਤਾ ਰਹਿ ਜਾਏਗੀ? ਜਿਸ ਟੈਕਸੀ ਚਲਾਉਣ ਵਾਲੇ ਨੇ ਜਦੋਂ ਚੰਡੀਗੜ੍ਹ ਤੋਂ ਦਿੱਲੀ ਜਾਂਦਾ, ਉਹਨੇ ਜਿਹੜੀਆਂ ਸੀਡੀਜ਼ ਲਾਈਆਂ ਹੁੰਦੀਆਂ, ਇੰਨੀ ਵਲਗਰ, ਤੁਹਾਡਾ ਮਤਲਬ ਕਿ ਉਹਦੇ ਉਸ ਦਿਮਾਗ ਨੂੰ ਖਰਾਬ ਨਹੀਂ ਕਰਦੀਆਂ? ਉਹਨੂੰ ਕੋਈ ਮੌਕਾ ਮਿਲੇਗਾ ਤਾਂ ਉਹ ਨਹੀਂ ਕਰੇਗਾ ਇਹੋ ਜਿਹਾ? ਜ਼ਰੂਰ ਕਰੇਗਾ। ਸੋ ਇਸ ਵਿੱਚ ਸਾਨੂੰ ਇਹ ਵਲਗਰ ਸੌਂਗ, ਪੋਰਨੋਗ੍ਰਾਫਿਕ ਲਿਟਰੇਚਰ ਜਿਹੜਾ ਵੰਡਿਆ ਜਾਂਦਾ, ਇਹਨਾਂ 'ਤੇ ਵੀ ਜ਼ਰੂਰਤ ਹੈ, ਚਾਹੇ ਕਮਿਊਨਿਟੀ ਪੋਲਿਸਿੰਗ ਬੜੀ ਇੰਪੋਰਟੈਂਟ ਚੀਜ਼ ਹੈ। ਸੋ ਇਹ ਮਲਟੀ ਪ੍ਰੋਂਗ ਸਟ੍ਰੈਟਜੀਜ਼ ਜਿਹੜੀਆਂ ਉਹ ਅਡੋਪਟ ਕਰਨੀਆਂ ਪੈਣਗੀਆਂ, ਉਹ ਉਦੋਂ ਹੀ ਹੋਣਗੀਆਂ ਜਦੋਂ ਇਹ ਪਾਰਟੀ ਨਹੀਂ ਇੱਧਰ ਉਂਗਲੀ ਕਰ ਦਿਓ, ਇਹ ਉਂਗਲੀ ਕਰ ਦਿਓ, ਸਾਰਿਆਂ ਨੂੰ ਸਾਂਝਾ ਜਿਹੜਾ ਇਹ ਰਿਅਲਾਈਜ਼ ਕਰਨਾ ਪਏਗਾ ਕਿ ਕਦੋਂ ਪੰਜਾਬ ਜਿਹੜਾ ਸਾਡਾ ਉਹ ਪੰਜਾਬ ਹੋਏਗਾ ਜਿਹਦਾ ਅਸੀਂ ਸੁਪਨੇ ਲੈਂਦੇ ਰਹੇ, ਜਿਹਦਾ ਅਸੀਂ ਵੱਡੇ ਵੱਡੇ ਪੋਇਟਾਂ ਦੇ ਰਾਹੀਂ ਔਰ ਸੂਫੀ ਰਾਈਟਿੰਗ ਦੇ ਰਾਹੀਂ ਜਿਹੜਾ ਅਸੀਂ ਪੰਜਾਬ ਬਾਰੇ ਸੁਣਦੇ ਰਹੇ, ਔਰ ਉਹ ਕਦੋਂ ਵੇਲਾ ਆਏਗਾ ਕਿ ਵਾਕਈ ਪਿੰਡ ਦੀ ਧੀ ਸਾਰਿਆਂ ਦੀ ਸਾਂਝੀ ਇੱਜ਼ਤ ਹੈ ਉਹ ਨਹੀਂ ਹੋਏਗੀ? ਇੱਕ ਮੰਚ ਤੇ ਇਕੱਠਾ ਹੋਣਾ ਪਊਗਾ, ਸਿਰ ਜੋੜਨੇ ਪੈਣਗੇ। ਛਿੱਬੜ ਸਾਹਿਬ ਲਾਸਟ ਮਿੰਟ ਤੁਹਾਡੇ, ਛਿੱਬੜ ਸਾਹਿਬ ਜੀ, ਅਸਤੀਫੇ ਮੰਗਣ ਨਾਲ ਅਸਤੀਫੇ ਦੇਣ ਨਾਲ ਕੋਈ ਹੱਲ ਹੋ ਸਕਦਾ? ਕਿਪੀ ਜੀ, ਅਸਤੀਫੇ ਜਿਹੜੇ ਵਿਰੋਧੀ ਧਿਰ ਹੈ ਉਹ ਮੰਗਦੀਆਂ, ਜਿਹੜੇ ਜਦ ਬੈਠੇ ਹੁੰਦੇ ਆ ਕੁਰਸੀ ਦੇ ਉੱਪਰ ਉਦੋਂ ਚਿਪਕੇ ਰਹਿੰਦੇ ਆ, ਉਦੋਂ ਅਸਤੀਫੇ ਦਿੰਦੇ ਨਹੀਂ। ਜਦੋਂ ਉਹਨਾਂ ਦੀ ਸਰਕਾਰ 'ਚ ਕੋਈ ਘਟਨਾ ਵਾਪਰਦੀ ਆ ਉਦੋਂ ਉਹ ਚਿਪਕੇ ਰਹਿੰਦੇ ਆ, ਉਹ ਅਸਤੀਫੇ ਨਹੀਂ ਦਿੰਦੇ। ਅਸਤੀਫੇ ਦੇਣਾ ਜਾਂ ਮੰਗਣੇ ਇਹ ਇੱਕ ਰਸਮੀ ਗੱਲਾਂ, ਇਹਨਾਂ ਨਾਲ ਕੋਈ ਹੱਲ ਨਹੀਂ ਪੈਣਾ। ਜ਼ਿੰਮੇਵਾਰੀ ਕਿਵੇਂ ਫਿਕਸ ਹੋਊਗੀ? ਜ਼ਿੰਮੇਵਾਰੀ ਦੇਖੋ, ਗੱਲ ਪਹਿਲਾਂ ਮੈਂ ਨੈਤਿਕਤਾ ਦੀ ਕਰਕੇ ਹਟਿਆ। ਜੇ ਬੰਦੇ ਕੋਲ ਨੈਤਿਕਤਾ ਹੈ ਤਾਂ ਉਹ ਕਹੂੰਗਾ ਵੀ ਹਾਂ ਮੇਰੀ ਜ਼ਿੰਮੇਵਾਰੀ ਬਣਿਆ। ਵਿਦੇਸ਼ਾਂ ਦੇ ਵਿੱਚ ਆਪਾਂ ਜਦੋਂ ਕਿਤੇ ਗੱਲ ਚੱਲਦੀ, ਆਪਾਂ ਅਮੈਰੀਕਾ, ਇੰਗਲੈਂਡ, ਆਸਟ੍ਰੇਲੀਆ, ਕੈਨੇਡਾ ਦੀਆਂ ਗੱਲਾਂ ਕਰਦੇ ਵੀ ਉੱਥੇ ਉਹਨਾਂ 'ਚ ਨੈਤਿਕਤਾ ਹੈ, ਉਹ ਇਹ ਕਰਦੇ ਆ, ਅਸੀਂ ਕਿਆ ਕਰ ਰਹੇ ਹਾਂ ਜੀ? ਗੱਲ ਕਿਤੇ ਨਾ ਕਿਤੇ ਸਾਰਾ ਕੁਛ ਨੈਤਿਕਤਾ ਪਰ ਜੁੜਿਆ ਹੋਇਆ ਨਾ। ਜਦੋਂ ਬੰਦੇ ਦੀ ਅੰਦਰ ਜ਼ਮੀਰ ਮਰ ਗਈ ਫਿਰ ਬੰਦਾ ਕਿਆ ਕਰੂੰਗਾ? ਜੇ ਉਹਦੇ 'ਚ ਜ਼ਮੀਰ ਹੈ ਉਹ ਜ਼ਿੰਮੇਵਾਰੀ ਲਵੂੰਗਾ ਵੀ ਇਹ ਘਟਨਾ ਦੀ ਜ਼ਿੰਮੇਵਾਰੀ ਮੈਂ ਲੈਂਦਾ, ਮੈਂ ਇਸ ਗੱਲ ਨੂੰ ਆਪਣੇ ਪੱਧਰ ਪਰ ਲੈਂਦਾ, ਮੈਂ ਅਸਤੀਫਾ ਦਿੰਦਾ। ਜਦੋਂ ਤੁਹਾਡੀ ਜ਼ਮੀਰ ਮਰ ਗਈ, ਤੁਸੀਂ ਕੁਰਸੀ 'ਤੇ ਲਾਲਸਾ ਲਿਆ, ਤੁਸੀਂ ਚਿੰਬੜੇ ਬੈਠੇ, ਫਿਰ ਕਿੱਥੇ ਚਲੇ ਗਏ ਅਸਤੀਫੇ? ਜਿੰਨੇ ਮਰਜ਼ੀ ਮੰਗੀ ਜਾਣ ਜੀ। ਚਲੋ, ਬਹੁਤ ਧੰਨਵਾਦ ਛਿੱਬੜ ਸਾਹਿਬ ਤੁਹਾਡਾ, ਪੈਮ ਰਾਜਪੂਤ ਜੀ ਤੁਹਾਡਾ ਬਹੁਤ ਧੰਨਵਾਦ, ਮਾਂਗੜ ਸਾਹਿਬ ਤੁਹਾਡਾ ਬਹੁਤ ਆਉਣਾ, ਹਰਜਿੰਦਰ ਕੌਰ ਜੀ ਤੁਹਾਡਾ ਬਹੁਤ ਆਉਣਾ, ਜਗਤਾਰ ਸਿੰਘ ਸੰਘੇੜਾ ਤੁਹਾਡਾ ਬਹੁਤ ਧੰਨਵਾਦ। ਸਿਰ ਜੋੜਨੇ ਪੈਣੇ ਆ, ਇਕੱਠੇ ਹੋਣਾ ਪੈਣਾ, ਸਮਾਜ ਨੂੰ, ਸਰਕਾਰਾਂ ਨੂੰ ਸਮਝਣਾ ਪੈਣਾ ਹੈਗਾ ਕਿ ਸਮਾਜ ਕੀ ਚਾਹੁੰਦਾ ਹੈਗਾ, ਅਤੇ ਸਰਕਾਰਾਂ ਨੂੰ ਇਹ ਸਮਝਣਾ ਪੈਣਾ, ਅਤੇ ਸਮਾਜ ਨੂੰ ਇਹ ਸਰਕਾਰ ਨੂੰ ਸਮਝਾਉਣਾ ਪੈਣਾ ਕਿ ਅਸੀਂ ਕੀ ਚਾਹੁੰਦੇ ਹੈਗੇ। ਸਵਾਲ ਬਹੁਤ ਸਾਰੇ ਹੈਗੇ ਆ, ਜ਼ਿੰਮੇਵਾਰੀ ਫਿਕਸ ਤਾਂ ਹੀ ਹੋਵੇਗੀ ਜੇ ਜ਼ਮੀਰ ਜਾਗਦੀ ਰਹੇਗੀ। ਜੋ ਜ਼ਮੀਰ ਮਰ ਚੁੱਕੀ ਹੈ ਤਾਂ ਫਿਰ ਨਾ ਅਸਤੀਫੇ ਮੰਗਣ ਨਾ ਕੁਛ ਹੋਣਾ, ਨਾ ਅਸਤੀਫੇ ਦੇਣ ਨਾ ਕੁਛ ਹੋਣਾ, ਅਤੇ ਹਾਲ ਤਾਂ ਹੀ ਹੋਣਾ ਜੇ ਅਸੀਂ ਸਾਰੇ ਸਿਸਟਮ ਨੂੰ ਸੁਧਾਰਾਂਗੇ। ਸਵਾਲ ਬਹੁਤ ਮਹੱਤਵਪੂਰਨ ਹੈਗੇ, ਬੱਚਿਆਂ ਨਾਲ ਬਲਾਤਕਾਰ ਕਿਉਂ ਹੋ ਰਿਹਾ, ਸਵਾਲ ਬੜਾ ਮਹੱਤਵਪੂਰਨ ਹੈਗਾ, ਪੁਲਿਸ ਹਿਰਾਸਤ ਵਿੱਚ ਨੌਜਵਾਨ ਦੀ ਮੌਤ ਹੋ ਜਾਣਾ, ਇਹ ਮਰਡਰ ਹੈਗਾ, ਖੁਦਕੁਸ਼ੀ ਹੈਗੀ ਹੈ, ਇਹ ਸਭ ਜਾਂਚ ਦਾ ਵਿਸ਼ਾ ਹੈਗਾ, ਪਰ ਸਵਾਲ ਸਮਾਜ ਨੂੰ ਚੁੱਕਣੇ ਪੈਣੇ ਆ, ਅਤੇ ਸ਼ਾਇਦ
जिहड़े बहसा करदे वड्डियां वड्डियां डिबेट्स करदे है कि इन्हां मुद्दियां नूं भी सही स्थान देन। जे कल्ले तुसीं सियासतदानां दे बयानां ते आधारित ही डिबेट करनी है कि है फिर ये डिबेट है तुसीं एजेंडा सैट कर रहे है कि है एजेंडा जे सैट करना समाज का एजेंडा सैट करो तां जो साडे समाज दे विच जागरूकता आवे। पंजाब विच विगड़दी कानून व्यवस्था जिम्मेवार कौन है, सवाल पुछा सीगा, इस सवाल का जवाब है जिहड़ा मिलेगा कदों ये सारी जांच तय करेगी। पर सवाल हैगा नैतिकता साड़ी है उसकी जांच कौन करेगा, साड़ी नैतिकता जो मर्जी हैगी है उसकी जांच नहीं हो सकती, सानू आप ही सोचना पवेगा, आपके अंदर झाती मारनी पवेगी। बहुत धन्यवाद।